आप लिहो तुम कथा सुधारी। सतनाम श्री वाहिगुरु साहिब जी, दोहरा कर कारज अर्जन गुरु, परम प्रसन्नता पाए, करियो चहत बड़ बीड़ को सब बानी एक थाए। वाहिगुरु जी का खालसा, वाहिगुरु जी की फतेह। गुरु महाराज दिशा जी नवाजी होई, गुरु रूप गुरु खालसा साध संगत जी, आप जी अत्यंत वडभागे हो सतगुरां दी पवित्र पावन हजूरी विच संध्या दे दीवाना दियां हाजरियां भर के अपना जन्म सफला कर रहे हो। सतगुरु पातशाह जी की अमृतमई गुरबाणी सोधा रहरा साहिब जी के पाठ ते आरती आरती दे कीर्तन सरवण कीते हन। आओ हुण सतगुरु पंजवें पातशाह महाराज के चरणां सुरती जोड़िए। सतगुरु अर्जन देव जी, कलयुग जहाज अर्जुन गुरु, सगल सृष्ट लग पेतर हो। गुरु अर्जन देव जी कलयुग के समय जहाज रूप होकर प्रगट हुए ने अते बेअंत बेअंत जीवां नूं भवसागर तों पार लंघाया है। धन गुरु अर्जन देव जी महाराज गुरबाणी दीआं पोथियां लैण लई समेत संगतां दे कीर्तन करदे होए गोबिंदवाल साहिब गए सन। बाबा मोहन जी तो गुरबाणी दीआं पोथियां लै के उन्हां नूं बख्शिशां करके हुण उत्थों चलणगे। जदों ये बाबा मोहन जी नाल वार्तालाप हो हटी है, बाबा मोहन जी ने तो बेनती की कि महाराज सानू नाल ही श्री अमृतसर लै चलो ते असीं उत्थे तुहाडे दर्शन करके तुहाडी सेवा करिए। ते सतगुरु कहण लगे, मामा जी तुसीं बिरध अवस्था विच हो और तुरिया पद तुहाडी चौथी पदवी है ब्रह्म ज्ञानी महापुरश की, जो शिखर की अवस्था होंदी है ज्ञान की सत्तवीं भूमिका, चौथी अवस्था तुरिया पद। एक ही गल है साध संगत जी, जिथे संसार दिसदा ही नहीं। जब अकार यो कछ न दृष्टेता, पाप पुन तब कहते हो। तुहानू इत्थे इस ज्वाला साहब दे विच रह करके बंदगी करनी चाहीदी है। तुसीं इत्थे ही आनंद माणो ते हमेशा ही असीं तुहाडे अंग संग हां। ऐसे बचन कह के मामा मोहन जी नूं चुबारा साहब च बिठाया। फिर सतगुरु जी कोल मामा मोहरी जी आए हैं, छोटे जो गुरु अर्जन देव जी के छोटे मामा जी हैं, गुरु अमरदास साहब के छोटे पुत्र, बीबी भानी के भाई। ये दो भरा सन, दो भैन सन। महाराज साहब जी के चार बच्चे सन, गुरु अमरदास साहब जी के दो साहबजादे सन, बाबा मोहन जी ते बाबा मोहरी जी दो साहबजादियां सन, बीबी दानी जी और बीबी भानी जी। सो बीबी भानी के पुत्र गुरु अर्जन देव जी हैं। सो अपने मामा जी नूं किस तरह मिले, नानके परिवार के नाल किदां दा प्यार है, वो सरवण करिए। सुरती बिरती नूं श्री गोबिंदवाल साहब चुबारा साहब के सामने ले चलीए। उत्थे गली दे विच जो कुछ हो रहा है, जो उत्थे दे परिवार दे विच गुरु साहब घरां विच भी गए हैं, वो कथा प्यार नाल आखिए। सतनाम श्री वाहेगुरु साहिब जी, सतनाम श्री वाहे गुरु साहिब जी। सतगुरु अर्जन देव जी बहुत वड्डा कार्ज फतेह कर लिया। गुरबाणी दीआं पोथियां जो दुर्लभ सन, होर किते मिलदियां नहीं सन, केवल ते केवल गुरु अमरदास साहिब जी दे घर बाबा मोहन जी कोल दिखियां पईयां, बाबा संस राम जी दे हाथ दीआं ओ पोथियां प्राप्त कर लईयां हन। बड़े ही प्रसन्न हुए ने गुरु अर्जन देव जी पोथियां लै के। हुण महाराज गुरु ग्रंथ साहिब की वड्डी भीड़ तैयार करनी चाहते, गुरु ग्रंथ साहिब का उस रूप तैयार करना चाहते हैं जिहदे दर्शन करके बेअंत बेअंत जीवां का भला होना है। सब बाणी इक थां, सारी बाणी इक थां ते इकट्ठी करन वास्ते गुरु ग्रंथ साहिब का स्वरूप लिखवाण वास्ते सोचते हैं। हुण इत्थों पोथियां लै लईयां ने, पालकी विच रख लईयां ने ते श्री अमृतसर साहिब जाण दी तैयारी करन लगे ने। हांजी, सुनी मोहरी ने सिद्ध सारी। जदों इह गल बाबा मोहरी जी नूं पता लगा है, अत प्रसन्न मोहन होए गए कि बाबा मोहन जी बड़े प्रसन्न हो के पोथियां गुरु साहिब नूं दे दित्तियां। बाबा मोहरी जी नूं चिंता सी भी कितें जिवें भाई गुरदास जी नूं नहीं नेड़े लगन दिता,
ਬਾਬਾ ਬੁੱਢਾ ਜੀ ਨੂੰ ਨਹੀਂ ਨੇੜੇ ਲੱਗਣ ਦਿੱਤਾ, ਕਿਤੇ ਗੁਰੂ ਅਰਜਨ ਦੇਵ ਜੀ ਹੋਰਾਂ ਨੂੰ ਵੀ ਨਾ ਜਵਾਬ ਦੇ ਦੇਣ। ਸੁਭਾਅ ਹੀ ਬੜਾ ਇਹਨਾਂ ਦਾ ਦੁਨੀਆ ਤੋਂ ਵੱਖਰਾ ਸੀ। ਬਾਬਾ ਮੋਹਣ ਜੀ ਮਸਤਾਨੇ ਇਹੋ ਜਿਹੇ ਮਸਤਾਨੇ ਸੀ ਵੀ ਸੰਸਾਰ ਤਾਂ ਉਹਨਾਂ ਨੂੰ ਦਿਸਦਾ ਹੀ ਨਹੀਂ ਸੀ ਵੀ ਜਿਵੇਂ ਹੈ ਹੀ ਕੋਈ, ਇਸ ਤਰ੍ਹਾਂ ਦੀ ਅਵਸਥਾ ਸੀ, ਮਸਤ ਅਵਸਥਾ ਸੀ। ਅਤੇ ਬੇਪਰਵਾਹ ਹਨ, ਬੇਪਰਵਾਹ ਸਦਾ ਰੰਗ ਹਰ ਕੈ ਜਾਂ ਕੋ ਪਾਕ ਸਵਾਮੀ, ਪੋਥੀਆਂ ਦਿੱਤੀਆਂ ਨੇ ਬਾਬਾ ਮੋਹਣ ਜੀ ਨੇ ਪ੍ਰਸੰਨ ਹੋ ਕੇ, ਨਾਲੇ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦੇ ਮੱਥਾ ਟੇਕਿਆ ਹੈ, ਤੇ ਪੁਸਤਕ ਜਿਹੜੇ ਗੁਰਬਾਣੀ ਦੇ ਸਨ ਉਹ ਦੇ ਦਿੱਤੇ ਹਨ। ਇਹੋ ਜਿਹੇ ਸਾਧੂ ਮਸਤ ਕਿਸੇ ਨੂੰ ਮੰਨਦੇ ਹੀ ਨਹੀਂ, ਕਿਸੇ ਦੀ ਪਰਵਾਹ ਹੀ ਨਹੀਂ ਕਰਦੇ। ਇੱਥੋਂ ਤੱਕ ਵੀ ਮਹਾਰਾਜ ਗੁਰੂ ਅਮਰਦਾਸ ਜੀ ਦਾ ਬਚਨ ਵੀ ਨਹੀਂ ਮੰਨਿਆ। ਸਤਿਗੁਰਾਂ ਨੇ, ਗੁਰੂ ਅਮਰਦਾਸ ਜੀ ਨੇ ਕਿਹਾ ਸੀ ਪੁੱਤਰ ਰਾਮਦਾਸ ਨੂੰ ਮੱਥਾ ਟੇਕੋ, ਤੇ ਕਹਿੰਦੇ ਮੈਂ ਨਹੀਂ ਟੇਕਣਾ ਮੱਥਾ, ਇਹਨਾਂ ਨੂੰ ਮੇਰੀ ਗੱਦੀ ਸੀ, ਇਹਨਾਂ ਨੂੰ ਦੇ ਦਿੱਤੀ ਤੁਸੀਂ, ਮੈਂ ਇਹਨਾਂ ਨੂੰ ਕਿਉਂ ਮੱਥਾ ਟੇਕਾਂ। ਜਿਹੜਾ ਕਿਸੇ ਦਾ ਕਿਹਾ ਮੰਨਦਾ ਹੀ ਨਹੀਂ ਸੀ, ਆਪਣੀ ਮਰਜ਼ੀ ਕਰਦਾ ਸੀ, ਅੱਜ ਪਤਾ ਨਹੀਂ ਕਿਵੇਂ ਝੁੱਕ ਗਿਆ ਗੁਰੂ ਅਰਜਨ ਦੇਵ ਜੀ ਦੇ ਅੱਗੇ। ਹਾਂਜੀ, ਸਾਰਿਆਂ ਨਾਲ ਫਿੱਕਾ ਹੀ ਬੋਲਣਾ ਹੈ, ਬੇਰਸੀ ਰੱਖਣੀ ਹੈ, ਕਿਸੇ ਨਾਲ ਬਣਾ ਕੇ ਰੱਖੀ ਨਹੀਂ, ਆਪਣੇ ਪਰਿਵਾਰ ਨਾਲ, ਭਾਈਆਂ ਭਤੀਜਿਆਂ ਨਾਲ ਵੀ ਨਹੀਂ, ਕਿਸੇ ਨਾਲ ਸੰਸਾਰ ਨਾਲ ਕੋਈ ਸੰਬੰਧ ਹੀ ਨਹੀਂ ਰੱਖਿਆ। ਕਮਰੇ ਦੇ ਅੰਦਰ ਚੁਬਾਰੇ ਸਾਹਿਬ ਦੇ ਅੰਦਰ ਦੀ ਕੁੰਡੀ ਲਾ ਕੇ ਬੈਠਣਾ, ਮਹੀਨਾ ਮਹੀਨਾ 15-15 ਦਿਨ ਅੰਦਰ ਰਹਿਣਾ, ਜਦੋਂ ਦਿਲ ਕਰਨਾ ਬਾਹਰ ਨੂੰ ਦਰਿਆ ਵੱਲ ਤੁਰ ਪੈਣਾ, ਆਪਣੀ ਮਸਤੀ 'ਚ ਜਾਣਾ, ਆਪਣੀ ਮਸਤੀ ਜਾ ਕੇ ਬਹਿ ਜਾਣਾ, ਕਿਸੇ ਨਾਲ ਬੋਲਣਾ ਨਹੀਂ, ਕਿਸੇ ਨਾਲ ਗੱਲ ਨਹੀਂ ਕਰਨੀ। ਜੇ ਪ੍ਰਸ਼ਾਦਾ ਵੀ ਅੱਗੇ ਰੱਖਣਾ, ਦੋਵਾਂ ਹੱਥਾਂ ਨਾਲ ਚੱਕ ਕੇ ਇਉਂ ਖਾਣਾ ਜਿਵੇਂ ਨਿੱਕਾ ਬੱਚਾ 6 ਮਹੀਨੇ ਦਾ ਸਾਲ ਦਾ ਬੱਚਾ ਰੋਟੀ ਦੇਈਏ ਨਾ, ਉਹ ਦੋਵਾਂ ਹੱਥਾਂ ਨਾਲ ਚੁੱਕ ਕੇ ਮੂੰਹ 'ਚ ਪਾ ਲੈਂਦਾ, ਇੱਦਾਂ ਪ੍ਰਸ਼ਾਦਾ ਛਕਣਾ। ਸੰਸਾਰ ਦੀ, ਸਰੀਰ ਦੀ, ਖਾਣ ਪੀਣ ਦੀ, ਪਹਿਨਣ ਦੀ, ਇਹ ਤਾਂ ਖਬਰ, ਇੱਕ ਲੰਗੋਟੀ ਮਾੜੀ ਜਿਹੀ ਤਨ 'ਤੇ ਰੱਖਦੇ ਸੀ, ਬਾਕੀ ਸਾਰਾ ਸਰੀਰ ਨਗਨ ਹੀ ਰਹਿੰਦਾ, ਜਿਵੇਂ ਬਾਬਾ ਸ੍ਰੀ ਚੰਦ ਜੀ ਦਾ ਦੇਖਦੇ ਹਾਂ, ਇੱਦਾਂ ਹੀ ਬਾਬਾ ਮੋਹਣ ਜੀ ਦਾ ਸਰੂਪ ਹੋਇਆ ਸੀ। ਹਾਂਜੀ, ਬਾਬਾ ਮੋਹਰੀ ਹੈਰਾਨ ਹੁੰਦਾ ਹੈ ਵੀ ਜਿਹੜਾ ਕਿਸੇ ਤੋਂ ਕਾਬੂ ਨਹੀਂ ਆਇਆ, ਗੁਰੂ ਅਰਜਨ ਦੇਵ ਜੀ ਨੇ ਕਿਵੇਂ ਕਾਬੂ ਕਰ ਲਿਆ, ਕਿਵੇਂ ਅਨੁਸਾਰੀ ਕਰ ਲਿਆ, ਕਿਵੇਂ ਪੋਥੀਆਂ ਦੇ ਤੀਆਂ। ਹਾਂਜੀ, ਕਰੀ ਨਮੋ ਪੁੰਨ ਚਰਨ ਅਗਾਰੀ, ਫਿਰ ਮੱਥਾ ਵੀ ਟੇਕਦਾ। ਬੜੀ ਹੈਰਾਨੀ ਤਾਂ ਇਸ ਗੱਲ ਦੀ ਹੈ ਵੀ ਬਾਬੇ ਮੋਹਣ ਨੇ ਤਾਂ ਗੁਰੂ ਅਮਰਦਾਸ ਪਾਤਸ਼ਾਹ ਦਾ ਵਚਨ ਨਹੀਂ ਸੀ ਮੰਨਿਆ, ਗੁਰੂ ਰਾਮਦਾਸ ਨੂੰ ਸੀ ਮੱਥਾ ਟੇਕਿਆ, ਤੇ ਗੁਰੂ ਅਰਜਨ ਦੇਵ ਨੂੰ ਕਿਵੇਂ ਟੇਕ ਦਿੱਤਾ। ਹਾਂਜੀ, ਜਿਹੜਾ ਬਾਬਾ ਮੋਹਣ ਗੁਰੂ ਰਾਮਦਾਸ ਜੀ ਦੇ ਅੱਗੇ, ਗੁਰੂ ਸਾਹਿਬ ਗੁਰੂ ਅਮਰਦਾਸ ਦਾ ਹੁਕਮ ਪਾ ਕੇ ਵੀ ਨਹੀਂ ਨਿਵਿਆ, ਤੀਸਰੇ ਪਾਤਸ਼ਾਹ ਕਹਿੰਦੇ ਬੇਟਾ ਮੋਹਣ ਉੱਠੋ, ਰਾਮਦਾਸ ਨੂੰ ਮੱਥਾ ਟੇਕੋ, ਇਹ ਗੁਰੂ ਬਣ ਗਏ। ਕਹਿੰਦਾ ਮੈਂ ਨਹੀਂ ਮੱਥਾ ਟੇਕਦਾ, ਮੈਂ ਕਿਉਂ ਮੱਥਾ ਟੇਕਾਂ, ਮੇਰੀ ਗੱਦੀ ਸੀ ਇਹਨਾਂ ਨੂੰ ਦੇ ਦਿੱਤੀ ਤੁਸੀਂ, ਮੈਂ ਇਹਨਾਂ ਨੂੰ ਕਿਉਂ ਦਿਆਂ, ਮੇਰੇ 'ਚ ਰਿਸ਼ਤੇ 'ਚ ਵੀ ਛੋਟੇ ਨੇ, ਉਮਰ 'ਚ ਵੀ ਛੋਟੇ ਨੇ, ਘਰ ਬਾਹਰੋਂ ਆ ਕੇ ਮਾਲਕ ਬਣ ਗਏ, ਤੁਸੀਂ ਸੋਢੀਆਂ ਨੂੰ ਦੇਤੀ ਗੱਦੀ ਸਾਨੂੰ ਛੱਡ ਕੇ। ਸਤਿਗੁਰੂ ਦੇ ਬਚਨ ਵੀ ਨਹੀਂ ਮੰਨੇ ਅਤੇ ਗੁਰੂ ਰਾਮਦਾਸ ਅੱਗੇ ਨਿਵਿਆ ਨਹੀਂ ਸੀ। ਅੱਜ ਗੁਰੂ ਅਰਜਨ ਦੇਵ ਨੇ ਕਿਹੜਾ ਜਾਦੂ ਕੀਤਾ? ਬਾਬਾ ਮੋਹਰੀ ਇਸ ਗੱਲ 'ਤੇ ਹੈਰਾਨ ਹੋ ਰਹੇ। ਹਾਂਜੀ, ਗੁਰੂ ਅਰਜਨ ਦੇਵ ਜੀ 'ਚ ਬਹੁਤ ਵੱਡੀ ਖੇਡ ਹੈ, ਉਹ ਕੋਈ ਰੱਬੀ ਨੂਰ ਅਕਾਲੀ ਜੋਤ ਹਨ ਜਿਹੜੀ ਉਹਨਾਂ ਦੀ ਗੱਲ ਕੋਈ ਮੋੜ ਨਹੀਂ ਸਕਿਆ। ਜਿਨ੍ਹਾਂ ਦੇ ਅੱਗੇ ਬਾਬਾ ਮੋਹਣ ਵਰਗੇ ਮਹਾਂਪੁਰਸ਼ ਝੁੱਕ ਗਏ ਨੇ, ਇਹਦਾ ਮਤਲਬ ਹੈ ਵੀ ਗੁਰੂ ਅਰਜਨ ਸਾਹਿਬ ਬਹੁਤ ਉੱਚੀ ਖੇਡ ਦੇ ਮਾਲਕ ਹਨ। ਹਾਂਜੀ, ਆਦਿ ਨਿਮਰਤਾ ਕੁਛ ਲੱਖ ਪਾਈ, ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨਿਮਰਤਾ ਦੇ ਪੁੰਜ ਹਨ। ਨਿਮਰਤਾ ਇੰਨੀ ਵੀ ਗਲੀ ਦੇ ਵਿੱਚ ਥੱਲੇ ਬਿਨਾਂ ਚਾਦਰ ਵਿਛਾਇਆ ਬੈਠ ਗਏ ਕਿ ਉੱਥੇ ਹੀ ਸ਼ਬਦ ਪੜ੍ਹਨ ਲੱਗ ਪਏ, ਮੋਹਣ ਤੇਰੇ ਉੱਚੇ ਮੰਦਰ ਮਹਿਲ ਅਪਾਰ, ਅਤੇ ਸ਼ਬਦ ਦੀ ਕਲਾ ਵਰਤੀ ਸੀ, ਨਹੀਂ ਤਾਂ ਬਾਬਾ ਮੋਹਣ ਨੂੰ ਤਾਂ ਸਮਾਧੀ 'ਚੋਂ ਬਾਹਰ ਬਾਬਾ ਬੁੱਢਾ ਜੀ ਵੀ ਨਹੀਂ ਕੱਢ ਸਕੇ। ਸਮਾਧੀ ਵਿੱਚੋਂ ਬਾਹਰ ਲਿਆਉਣਾ, ਫਿਰ ਦਰਵਾਜ਼ਾ ਖੁਲਵਾਉਣਾ, ਫਿਰ ਪੋਥੀਆਂ ਲੈਣੀਆਂ, ਫਿਰ ਉਹਦੇ ਕੋਲ ਮੱਥਾ ਟਿਕਾ ਲੈਣਾ, ਇਹ ਸ਼ਬਦ ਦੀ ਕਲਾ ਸੀ, ਗੁਰਬਾਣੀ 'ਚ ਕਲਾ ਸੀ। ਗੁਰੂ ਅਰਜਨ ਦੇਵ ਗਾ ਰਹੇ ਸੀ ਨਾ ਬੜੇ ਰਾਗ ਵਿੱਚ, ਮੋਹਣ ਤੇਰੇ ਉੱਚੇ ਮੰਦਰ ਮਹਿਲ ਅਪਾਰ, ਉਹ ਬਚਨ ਜਿਹੜੇ ਸਨ, ਮੋਹਣ ਤੇਰੇ ਬਚਨ ਅਨੂਪ ਚਾਲ ਨਿਰਾਲੀ, ਮੋਹਣ ਤੂੰ ਮਨ ਹੈ ਏਕ ਜੀ ਅਵਰ ਸਭ ਰਾਲੀ। ਇਸ ਤਰ੍ਹਾਂ ਬਾਬਾ ਮੋਹਣ ਜੀ ਨੂੰ ਸ਼ਬਦ ਨਾਲ ਵੱਸ ਕਰ ਲਿਆ, ਸ਼ਬਦ ਦੇ ਵਿੱਚ ਫਸਾ ਲਿਆ ਜਾਲ ਦੇ। ਮਹਾਰਾਜ ਦਾ ਸ਼ਬਦ ਇਹੋ ਜਿਹਾ, ਸਾਧ ਸੰਗਤ ਜੀ, ਪੱਥਰ ਦਿਲ ਵੀ ਮੋਹ ਹੋ ਜਾਂਦੇ ਨੇ, ਸ਼ਬਦ ਦੇ ਤੀਰ ਵੱਜਦੇ ਨੇ, ਅਣਿਆਲੇ ਅਣੀਆਂ
ਮਾਰੇ ਬਾਣੀ ਜਾਂਦਾ ਨਾ, ਗੁਰਸੁੰਦਰ ਮੋਹਨ ਪਾਏ ਕਰੇ ਹਰ ਪ੍ਰੇਮ ਬਾਣੀ ਮਨ ਮਾਰਿਆ, ਮੇਰੇ ਹਿਰਦੇ ਸੁੱਧ ਬੁੱਧ ਵਿਸਰ ਗਈ, ਮਨ ਆਸਾ ਚਿੰਤ ਵਿਸਾਰੇ। ਸ਼ਬਦ ਨਾਲ ਗੁਰੂ ਅਰਜਨ ਦੇਵ ਜੀ ਨੇ ਬਾਬਾ ਮੋਹਨ ਜੀ ਦਾ ਦਿਲ ਮੋਮ ਕਰ ਦਿੱਤਾ। ਹਾਂਜੀ, ਜਿਹੜੀ ਜੋਤ ਚਾਰ ਪਾਤਸ਼ਾਹੀਆਂ 'ਚ ਰਹੀ ਹੈ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਰੂਪ, ਫਿਰ ਉਹਨਾਂ ਦਾ ਸਰੂਪ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੂਸਰੇ ਪਾਤਸ਼ਾਹ, ਫਿਰ ਸਾਡੇ ਪਿਤਾ ਜੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਪੱਲੇ ਸਤਿਗੁਰੂ, ਅਤੇ ਫਿਰ ਸਾਹਿਬ ਸ੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ, ਜਿਹੜੇ ਚਾਰ ਪਾਤਸ਼ਾਹੀਆਂ ਜੋਤ ਵਰਤੀ ਹੈ। ਹਾਂਜੀ, ਬਾਬਾ ਮੋਹਰੀ ਸੋਚਦਾ ਉਹੀ ਜੋਤ ਪ੍ਰਤੱਖ ਸ੍ਰੀ ਗੁਰੂ ਅਰਜਨ ਦੇਵ ਵਿੱਚ ਮੌਜੂਦ ਹੈ, ਕੋਈ ਸ਼ੰਕਾ ਕਰਨ ਦੀ ਲੋੜ ਨਹੀਂ। ਉਹ ਜੋਤ ਉਹੀ ਜਿਵੇਂ ਲਿਖਿਆ ਨਾ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ, ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰੂ ਰਾਮ ਹੈ ਦੀਓ, ਗੁਰੂ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪ੍ਰਮਾਣ ਪੁਰਖ ਗੁਰੂ ਅਰਜਨ ਪਿੱਖੋ ਨੈਣ। ਜੋ ਚਾਰ ਪਾਤਸ਼ਾਹੀਆਂ ਦਾ ਰੂਪ ਦੇਖਣਾ ਚਾਹੁੰਦਾ ਉਹ ਗੁਰੂ ਅਰਜਨ ਨੂੰ ਦੇਖ ਲਵੇ। ਗੁਰੂ ਅਰਜਨ ਦੇਵ ਜੀ ਮਹਾਰਾਜ ਚਾਰ ਪਾਤਸ਼ਾਹੀਆਂ ਦਾ ਰੂਪ ਪੰਜਵਾਂ ਸਰੂਪ ਹਨ। ਚਾਰੇ ਜਾਗੇ ਚੋ ਜੁਗੀ ਪੰਚਾਇਣ ਆਪੇ ਹੋਵਾ, ਆਪੇ ਨੇ ਆਪ ਸਾਜਿਓ ਆਪੇ ਥੰਮ ਖਲੋਆ, ਆਪੇ ਪੱਟੀ ਕਲਮ ਆਪ ਲਿਖਣ ਹਾਰਾ ਹੋਵਾ, ਸਭ ਉਮਤ ਆਵਣ ਜਾਵਣੀ ਆਪੇ ਹੀ ਨਵਾਂ ਨਰੋਆ, ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਖਿਵੈ ਚੰਦੋਆ, ਉਗ ਬਣੋ ਤੇ ਆਤ ਬਣੋ ਚੋ ਚੱਕੀ ਕੀਆਂ ਲੋਆ, ਜਿਨੀ ਗੁਰੂ ਨਾ ਸੇਵਿਓ ਮਨ ਮੁਖਾਂ ਪਿਆ ਮੋਆ, ਦੂਣੀ ਚੌਣੀ ਕਰਾਮਾ ਸੱਚੇ ਕਾ ਸੱਚਾ ਟੋਆ, ਚਾਰੇ ਜਾਗੇ ਜੋ ਜੁਗੀ ਪੰਚਾਇਣ ਆਪੇ। ਬਾਬਾ ਮੋਹਰੀ ਜੀ ਸਤਿਗੁਰੂ ਪੰਜਵੇਂ ਪਾਤਸ਼ਾਹ ਦੀ ਮਹਿਮਾ ਨੂੰ ਵਿਚਾਰ ਰਹੇ ਹਨ। ਹਾਂਜੀ, ਇਹ ਵਿਚਾਰ ਕੇ ਬਾਬਾ ਮੋਹਰੀ ਜੀ ਬਾਹਰ ਨਿਕਲੇ ਨੇ ਚੁਬਾਰੇ ਸਾਹਿਬ ਚੋਂ। ਹਾਂਜੀ, ਦੇਖ ਦੂਰ ਹੀ ਤੇ ਹਰ ਖਾਇਓ, ਗੁਰੂ ਅਰਜਨ ਦੇਵ ਜੀ ਨੂੰ ਬੈਠਿਆਂ ਵੇਖ ਕੇ ਬੜੇ ਖੁਸ਼ ਹੋਏ, ਉਹਨਾਂ ਦਾ ਪਿਆਰ ਹੀ ਬੜਾ ਸੀ ਗੁਰੂ ਅਰਜਨ ਦੇਵ ਜੀ ਨਾਲ, ਮਾਮੇ ਸਨ ਤੇ ਇਸ ਕਰਕੇ ਖੁਸ਼ ਹੋਏ ਆਪਣੇ ਭਾਣਜੇ ਨੂੰ ਬੈਠਿਆਂ ਦੇਖ ਕੇ। ਹਾਂਜੀ, ਜਾਏ ਪ੍ਰਦਰਸ਼ਨਾ ਦੀਨ ਸਗੁਰ ਕੀ, ਜਾ ਕੇ ਗੁਰੂ ਅਰਜਨ ਦੇਵ ਦੀਆਂ ਪਰਿਕਰਮਾ ਕੀਤੀਆਂ ਬਾਬਾ ਮੋਹਰੀ ਜੀ ਨੇ। ਹਾਂਜੀ, ਬੰਦਤ ਭਇਓ ਪ੍ਰੀਤ ਕਰ ਔਰ ਕੀ, ਔਰ ਬੜੇ ਪ੍ਰੇਮ ਨਾਲ ਹਿਰਦੇ ਦੇ ਪਿਆਰ ਨਾਲ ਮੱਥਾ ਟੇਕਿਆ ਚਰਨਾਂ ਵਿੱਚ, ਸਤਿਗੁਰੂ ਰਾਮਦਾਸ ਸਾਹਿਬ ਜੀ ਗੁਰੂ ਅਮਰਦਾਸ ਦਾ ਰੂਪ ਸਮਝ ਕੇ ਗੁਰੂ ਅਰਜਨ ਦੇਵ ਜੀ ਨੂੰ ਮੱਥਾ ਟੇਕਿਆ, ਜਿਵੇਂ ਕਦੀ ਬਾਬਾ ਮੋਹਰੀ ਜੀ ਗੁਰੂ ਅਮਰਦਾਸ ਜੀ ਨੂੰ ਮੱਥਾ ਟੇਕਦੇ ਸੀ, ਜਿਵੇਂ ਗੁਰੂ ਰਾਮਦਾਸ ਨੂੰ ਮੱਥਾ ਟੇਕਦੇ ਸੀ, ਅੱਜ ਉਹਨਾਂ ਨੇ ਗੁਰੂ ਅਰਜਨ ਦੇਵ ਨੂੰ ਉਸੇ ਭਾਵਨਾ ਨਾਲ ਮੱਥਾ ਟੇਕਿਆ। ਹਾਂਜੀ, ਸ੍ਰੀ ਅਰਜਨ ਗੁਰ ਗਿਆਨ ਉਦਾਰੇ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਹੜੇ ਗਿਆਨ ਦਾ ਹੀ ਸਰੂਪ ਹਨ। ਹਾਂਜੀ, ਕਿਰਪਾ ਕਰੋ ਘਰ ਚਲੋ ਹਮਾਰੇ, ਕਿਰਪਾ ਕਰੋ ਮਹਾਰਾਜ ਸਾਡੇ ਘਰ ਚਲੋ, ਬੇਨਤੀ ਕੀਤੀ ਬਾਬਾ ਮੋਹਰੀ ਜੀ, ਮਹਾਰਾਜ ਹੁਣ ਤੁਸੀਂ ਆਏ ਹੋ, ਆਪ ਜੀ ਦਾ ਘਰ ਹੈ, ਨਾਨਕਿਆਂ ਦਾ ਘਰ ਹੈ, ਅੰਦਰ ਆਓ, ਬਾਹਰ ਗਲੀ 'ਚ ਨਾ ਬੈਠੋ। ਮਹਾਰਾਜ ਗਲੀ 'ਚ ਬੈਠੇ ਸੀਗੇ, ਥੱਲੇ ਬਿਨਾਂ ਕੋਈ ਕੱਪੜਾ ਵਿਛਾਇਆ, ਭੁੰਜੇ ਮਿੱਟੀ ਦੇ ਉੱਤੇ ਚੌਂਕੜਾ ਲਾਇਆ ਸੀ, ਉੱਥੇ ਹੀ ਸ਼ਬਦ ਪੜ ਰਹੇ ਸੀ, ਉੱਥੇ ਹੀ ਪੋਥੀਆਂ ਬਾਬਾ ਜੀ ਲੈ ਕੇ ਆਏ, ਬਾਬਾ ਮੋਹਨ ਜੀ, ਸੰਗਤਾਂ ਵੀ ਨਾਲ ਮਹਾਰਾਜ ਦੇ ਉੱਦਾਂ ਹੀ ਬੈਠੀਆਂ ਸੀ ਥੱਲੇ, 150 ਸਿੱਖ ਜਿਹੜੇ ਨਾਲ ਗਏ ਸੀ, ਅਤੇ ਬਾਬਾ ਮੋਹਰੀ ਜੀ ਕਹਿੰਦੇ ਮਹਾਰਾਜ ਇੱਥੇ ਨਾ ਬੈਠੋ, ਅੰਦਰ ਆਓ ਅਤੇ ਘਰ ਦੇ ਵਿੱਚ ਚਰਨ ਪਾਓ। ਹਾਂਜੀ, ਜਿਵੇਂ ਮਹਾਰਾਜ ਭਗਵਾਨ ਕ੍ਰਿਸ਼ਨ ਜੀ ਦੇ ਰੂਪ ਵਿੱਚ ਬਿਦਰ ਦੇ ਘਰ ਗਏ ਸੀ। ਆਹਾ ਹਾ, ਸਾਧ ਸੰਗਤ ਜੀ, ਬਾਣੀ 'ਚ ਬਚਨ ਆਉਂਦਾ, ਰਾਜਨ ਕੌਣ ਤੁਮਾਰੇ ਆਵੈ, ਐਸੋ ਪਾਓ ਬਿਦਰ ਕੋ ਦੇਖਿਓ, ਉਹ ਗਰੀਬ ਮੋਏ ਪਾਵੈ। ਬਿਦਰ ਪਾਂਡਵਾਂ ਦਾ ਚਾਚਾ ਸੀਗਾ ਅਤੇ ਕੌਰਵਾਂ ਦਾ ਵੀ ਚਾਚਾ ਸੀ, ਨਾਲੇ ਵਜ਼ੀਰ ਸੀ, ਪਰ ਉਹਨੂੰ ਥੱਲੇ ਸਮਝਦੇ ਸੀ ਵੀ ਇਸ 'ਤੇ ਛੋਟਾ ਹੈ, ਅਤੇ ਦੁਰਯੋਧਨ ਜਿਹੜਾ ਸੀ ਹੰਕਾਰੀ ਸੀ, ਉਹਦਾ ਘਰ ਛੱਡ ਕੇ ਭਗਵਾਨ ਕ੍ਰਿਸ਼ਨ ਜੀ ਬਿਦਰ ਦੇ ਘਰ ਰਾਤ ਰਹੇ ਅਤੇ ਅਲੂਣਾ ਸਾਗ ਖਾਧਾ ਸੀਗਾ। ਬੜੀ ਲੰਮੀ ਸਾਖੀ ਗੁਰਬਾਣੀ 'ਚ ਆਉਂਦੀ ਹੈ, ਭਾਈ ਗੁਰਦਾਸ ਜੀ ਨੇ ਵੀ ਲਿਖੀ ਹੈ, ਅਤੇ ਕਹਿੰਦੇ ਸਵੇਰੇ ਸਭਾ ਵਿੱਚ ਨਾ ਬੜਾ ਰੁੱਖਾ ਬੋਲਿਆ ਦੁਰਯੋਧਨ, ਬੋਲਿਆ ਦੁਰਯੋਧਨ ਹੋਏ ਰੁੱਖਾ, ਘਰ ਸਾਡਾ ਛੱਡ ਕੇ ਗੋਲੇ ਦੇ ਘਰ ਜਾਏ ਕਿ ਸੁੱਖਾ, ਤੂੰ ਸਾਡਾ ਘਰ ਛੱਡ ਕੇ ਸਾਡੇ ਨੌਕਰ ਦੇ ਘਰ ਰਹੇ ਜਾ ਕੇ, ਅਤੇ ਸਾਨੂੰ ਝੁੰਗੀ ਜਾਏ ਬੁਲਾਏ, ਸਭਨਾ ਦੇ ਜੀ ਅੰਦਰ ਧੁੱਖਾ ਹੈ, ਸਾਡੇ ਸਾਰੇ ਵੱਡੇ ਬੰਦਿਆਂ ਦੇ ਮਨ 'ਚ ਗੱਲ ਧੁੱਖ ਰਹੀ ਹੈ ਵੀ ਤੂੰ ਸਾਡੀ ਇਨਸਲਟ ਕੀਤੀ ਹੈ, ਸਾਡੇ ਘਰ ਵੱਡੇ ਵੱਡੇ ਮਹਿਲ ਮਾੜੀਆਂ ਛੱਡ ਕੇ ਰਾਜਾ ਸੀ ਮੈਂ, ਮੇਰਾ ਘਰ ਨਹੀਂ ਤੁਸੀਂ ਵੇਖਿਆ, ਤੁਸੀਂ ਭੀਸ਼ਮ ਦਰੋਣਾ ਕਰਨ ਤੱਜ ਸਭਾ ਸਿੰਗਾਰ ਵੱਡੇ ਮਨੁੱਖਾ, ਭੀਸ਼ਮ ਪਿਤਾਮਾ ਦਾ ਘਰ ਸੀ ਉੱਥੇ ਚਲੇ ਜਾਂਦੇ,
द्रोणाचार्य गुरु है साडा, तुसीं उहदे घर चले जांदे। करण मेरा मित्र है, उहदे घर चले जांदे। तुसीं साडे नौकर दे घर रात रहे हो राजे हो के। बड़ा औखा बोलिया, रुखा बोलिया, ते हस बोले भगवान जी। अगों भगवान कृष्ण जी हस पे, कहंदे मेरे ना ही अपदा चुख दुखा। ओ दुर्योधन, मैनू दुख सुख की परवाह नहीं है, मैनू वधे घाटे की परवाह नहीं है, मैनू मान अपमान हर ख सोग का पता ही नहीं की चीज़ हुंदा। क्योंकि ब्रह्म ज्ञानी वह हुंदा जिहड़ा दोवां नू हर ख सोग नू मान अपमान नू इको जिहा समझदा। गल इउं है वी तेरे घर च तेरे भाव ना दिसई, तेरे मन च वह प्रेम नहीं दिसदा जिहड़ा उहदे बिदर दे मन विच प्यार भगती श्रद्धा है। राजन कौन तुम्हारे आवै, ऐसो पाओ बिदर को देखियो। ओ गरीब मोए पावै, हस्ती देख भरम ते भूला। श्री भगवान न जाने अपने हाथी घोड़े वेख के, अपनी हस्ती वेख के भगवान परमेश्वर की जोत नू पछाण सकिया। इस तरह साध संगत जी बिदर दे घर भगवान ने अलूणा साग खाधा सी। हाँ जी, ते वड़ियाई दित्ती सी एक निमाणे सेवक नू। हाँ जी, प्रेम हृदय को देखियो न करो। हे महाराज, तुसीं सिर्फ सिख का प्यार वेखदे हो, उहनू इह नहीं देखदे वी अमीर है जां गरीब है। बस उहदे अंदर प्यार किन्ना, भगती किन्नी है, इह तुसीं देखदे हो महाराज। हाँ जी, या ते दीन धाम पग धरो। इस करके मेरे गरीब दे घर चरण पाओ। बाबा मोहरी जी बड़ी निम्रता नाल कह रहे ने सच्चे पातशाह, मेरे दीन निमाणे दे घर चरण पाओ। हाँ जी, इस प्रकार कर बहु वड्याई। इस प्रकार बाबा मोहरी जी सतगुरु जी की वड्याई करके, परमेश्वर रूप करके जानते हुए अरदास कर रहे, मेरे घर चलो जी। परियो अगारी पद लपटाई, और महाराज के चरणों लंबे पै के मथा टेक। डंडौत बंदन अनेक बार, सर्व कला समर्थ, डोलन ते रखो प्रभु नानक दे कर हाथ। एदा डंडौत बंदना करके बाबा मोहरी जी बेनती कर रहे हैं। बाबा मोहरी जी प्रेम च बेबल हो गए ने, प्यार दे विच उन्हां दा सारा शरीर, उन्दे शरीर दे रोम खड़े हो गए, अखां विच हंजू आ गए। कहिंदे सच्चे पातशाह बड़ी कृपा कीती, चल के आए हो साडी नगरी, साडे घर आए हो, चलो घर चरण पाओ। हांजी, श्री अर्जन अस दशा निहारी। अपने मामे मोहरी दी प्यार दी ए दशा जदों श्री गुरु अर्जन देव जी ने देखी है। हां जी, कीन उठावन बाक बखाना। महाराज ने बाहों तो फड़ के मामा जी ने उठाया, गल ना लाया, प्यार विच आके गुरु अर्जन देव जी बोले। हां जी, हमरे मातल अहो महाना, तुसी साडे वड्डे हो, साडे तो बहुत वड्डे हो मामा जी हो, तुसी साडी मां दे भी वड्डे भरा हो तुसी। हांजी, श्री गुरु अमरदास के नंदन। एक तां साडे मामा जी रिश्ते च वड्डे हो, साडी मां तों भी वड्डे हो, दूजा तुसी महाराज गुरु अमरदास दे पुत्तर, गुरु पुत्र होण करके भी तुसी बहुत ही सत्कारयोग हो। हांजी, जिन देखिया तो होए पाप निकंदन। धन गुरु अमरदास साहिब जी, जिन्हां दा नां लैण नाल ही पाप कट्टे जांदे है, जिन्हां दे दर्शन करके ही पाप दूर हो जाते सन। हाँ जी, अमरी कुल सब तिन के दास। गुरु अर्जन देव जी कहिंदे साडा परिवार तां उन्हां दे सेवक, ये नहीं कहिंदे वी असीं दोते हाँ, कहिंदे साडी कुल तां उन्हां दी सेवक है, उन्हां दे करजाई है उन्हां दी। क्यों? सोढ़ियां ने भल्लियां दी सतगुरों की सेवा करके ये गद्दी लई, ते सोढ़ियां दी कुल च रही ना। माता बीबी भानी ने वर लै लिया महाराज तो, मेरे कुल दे रहे हो तो मेरी कुल च ही रवे। तो गुरु अमरदास कह लगे, पुत्री दरियावां का पानी रोकी का नहीं होंदा, पर जे तू रोक लिया तो हुण गद्दी तो तेरी कुल च रहेगी, पर उपद्रव बड़े होणगे। कोई ततियां तवियां ते बैठेगा, किसी नूं शहीदी पानी पएगी, दिल्ली जाके किसी नूं नीहां च खड़ना पएगा, किसी नूं बंद बंद कटाने पैणगे। तेरे कुल दे विच बड़ियां ही कुरबानियां होणगियां। साध संगत जी वो देखो सारा कुछ होया, कोई नीहां चिणे गए साहबजादे, कोई जंग च शहीद होए, किते कुछ होया, किते कुछ होया, बड़ा परिवार दे विच, पर गद्दी गुरु परिवार सोढ़ी परिवार च ही रही। इस करके कहिंदे है भी सतगुरु जी सच्चे पातशाह जी महाराज गुरु अर्जन देव बोलदे, मामा जी असीं तां तुहाडी कुल दे सेवादार हाँ, साडी कुल वाले। हाँ जी, जिन्हो कृपा ते पाए प्रकाश, तुहाडी कृपा नाल, तुहाडे पिता गुरु अमरदास की कृपा नाल सानू माण मिलिया है। हाँ जी, निस दिन तिनक
दिन रात गुरु अमरदास जी का नाम जपिए, धन गुरु अमरदास, धन गुरु अमरदास, धन गुरु अमरदास करते रहिए। हाँ जी, जग कर महत महान लखीजह, वड्डे तो वड्डे, महान तो महान, तीसरे पातशाह गुरु अमरदास परसिया पोहम पातक बिनासै, गुर अमरदास परसिया सिद्ध साधक आसासै, गुर अमरदास परसिया ध्यान रही है पौ मुक है, गुर अमरदास परसिया अपौ लभै पौ चुक है, गुर अमरदास की बड़ी वड्डी महिमा है। हाँ जी, इस करके मामा जी गुरु पुत्र भी हो, उम्र च भी वड्डे हो, साडी माता तो वड्डे साडे मामा जी हो, इस करके असी तुहानू मत्था टेकना, असी तुहानू नमस्कार करदे, तुसी सानू मत्था टेकी जांदे उल्टा। हाँ जी, मामपद गहन अनुज ताल हो, तुसी साडे पैर फड़दे हो, साडे पैरां ते मत्था टेकदे हो, इह अनुचित है, अजोग है। वड्डे हो तुसी, साडे पैरां ते मत्था टेक के सानू भार ना चढ़ाओ। हाँ जी, सेवा राजपग कमल तुम्हारी, तुहाडे चरण कमलां दी सेवा सानू मिले, असी सेवा करिए, इह योग है। तुसी उल्टा साडी सेवा करनी चाहुंदे हो। हाँ जी, कृपा करो लख कै अनुसारी, असी तुहाडे बच्चे हां मामा जी, साडे ते कृपा करो। हाँ जी, सुनत मोहरी जग कर जोरे, इह सुन के बाबा मोहरी जी हथ जोड़ ले। साध संगत जी, इह पुराने बजुर्गां दीआं गल्लां वड़ियाईआं, किदां प्यार नाल बोलदे सी, किदां इक दूजे दी इज्जत करदे सी, रिश्तेआं दा किवें सत्कार हुंदा सी, इह गल्लां हुण सानूं भुल गईआं। गुरु अमरदास पातशाह के परिवार में बाबा मोहरी जी किडे भगत आदमी, किड्डी भावना वाले, हाथ जोड़ ले फिर गुरु अर्जन देव जी दे के। हाँ जी, मोहे उचेत तम चरण ने होए, देखो जी रिश्ते च मैं तुहाडा मामा हाँ, तुसी उम्र च छोटे हो पर पदवी च तुसी वड्डे हो, तुसी गुरु नानक का रूप, तुसी गुरु अमरदास का रूप हो, तुसी गुरु रामदास का रूप हो, मैं तुहाडे चरणा के मत्था टेक रहा, ਤੁਹਾਨੂੰ ਗੁਰੂ ਨਾਨਕ ਦੀ ਜੋਤ ਸਮਝ ਕੇ ਮੱਥਾ ਟੇਕ ਰਿਹਾ। ਹਾਂਜੀ, ਪਾਛਲੇ ਜਨਮ ਹੋ ਤੋ ਅਕਰੂਰ, ਪਿਛਲੇ ਜਨਮ ਦੇ ਵਿੱਚ ਮੈਂ ਅਕਰੂਰ ਸੀਗਾ, ਅਕਰੂਰ ਬਾਣੀ ਜਾਂਦਾ ਨਾ, ਬਿਦੋ ਬਿਦਰ ਅਕਰੂਰ, ਉਦੋਂ ਅਕਰੂਰ ਬਿਦਰ ਗੁਣ ਗਾਵੈ, ਪੱਟਾਂ ਦੇ ਸਵਾਈਆਂ, ਉਦੋਂ ਅਕਰੂਰ ਬਿਦਰ ਗੁਣ ਗਾਵੈ। ਬਿਦਰ ਆਪਾਂ ਪਹਿਲਾਂ ਸਾਖੀ ਸੁਣ ਲਈ ਹੈ, ਅਕਰੂਰ ਜਿਹੜਾ ਸੀ ਕ੍ਰਿਸ਼ਨ ਜੀ ਦਾ ਚਾਚਾ ਸੀਗਾ, ਕ੍ਰਿਸ਼ਨ ਜੀ ਦਾ ਸੱਕਾ ਚਾਚਾ ਸੀ ਅਕਰੂਰ, ਪਰ ਆਪਣੇ ਭਤੀਜੇ ਨੂੰ ਭਤੀਜਾ ਕਰਕੇ ਨਹੀਂ ਸਮਝਿਆ, ਭਤੀਜੇ ਨੂੰ ਪਰਮੇਸ਼ਰ ਕਰਕੇ ਸਮਝਿਆ, ਪੂਰੀ ਭਾਵਨਾ ਰੱਖੀ ਵੀ ਮੇਰਾ ਭਤੀਜਾ ਅਵਤਾਰ ਹੈ, ਭਤੀਜਾ ਨਹੀਂ ਇਹ ਭਗਵਾਨ ਹੈ। ਬਹੁਤ ਬਚਨ ਆਉਂਦੇ ਨੇ ਬਾਣੀ ਵਿੱਚ ਅਕਰੂਰ ਦੇ, ਭਾਈ ਗੁਰਦਾਸ ਦੀ ਬਾਣੀ 'ਚ ਵੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ, ਦਸਮ ਦੀ ਬਾਣੀ 'ਚ ਵੀ ਅਕਰੂਰ ਦਾ ਜ਼ਿਕਰ ਆਉਂਦਾ। ਅਕਰੂਰ ਭਗਤ ਹੋਇਆ ਬਹੁਤ ਵੱਡਾ, ਜਦੋਂ ਕੰਸ ਨੇ ਬੁਲਾਉਣ ਵਾਸਤੇ ਭੇਜਿਆ ਕ੍ਰਿਸ਼ਨ ਨੂੰ, ਅਕਰੂਰ ਨੂੰ ਹੀ ਭੇਜਿਆ ਸੀ, ਜਾ ਕ੍ਰਿਸ਼ਨ ਨੂੰ ਲੈ ਕੇ ਆ, ਅਤੇ ਉਹਨੇ ਆ ਕੇ ਕ੍ਰਿਸ਼ਨ ਨੂੰ ਦੱਸਿਆ ਸੀ ਵੀ ਤੈਨੂੰ ਬੁਲਾਇਆ ਰਾਜੇ ਨੇ, ਪਰ ਖੈਰ ਕੋਈ ਨਹੀਂ, ਉਹਦੇ ਮਨ 'ਚ ਬੁਰਾਈ ਹੈ, ਤੈਨੂੰ ਤੁਹਾਨੂੰ ਮਾਰਨਾ ਚਾਹੁੰਦਾ, ਪਰ ਮੈਨੂੰ ਭਰੋਸਾ ਹੈ ਉਹ ਤੁਹਾਨੂੰ ਮਾਰ ਨਹੀਂ ਸਕਦਾ, ਤੁਸੀਂ ਉਸ ਪਰਮੇਸ਼ਰ ਦੀ ਜੋਤ ਹੋ। ਭਗਵਾਨ ਕ੍ਰਿਸ਼ਨ ਜੀ ਗਏ ਸਨ ਅਤੇ ਕੰਸ ਨੂੰ ਮਾਰਿਆ ਸੀਗਾ, ਇਹ ਕਥਾ ਤਾਂ ਬੜੀ ਲੰਮੀ ਹੈ। ਸੋ ਭਗਵਾਨ ਬਾਬਾ ਮੋਹਰੀ ਜੀ ਕਹਿੰਦੇ ਪਿਛਲੇ ਜਨਮ 'ਚ ਮੈਂ ਅਕਰੂਰ ਸੀ ਅਤੇ ਤੁਸੀਂ ਉਦੋਂ ਕ੍ਰਿਸ਼ਨ ਰੂਪ ਸੀ। ਹਾਂਜੀ, ਤਬ ਭੀ ਰਾਵਰ ਕੇ ਹਜ਼ੂਰ, ਉਦੋਂ ਵੀ ਮੈਂ ਆਪਦੇ ਚਰਨਾਂ ਵਿੱਚ ਹੀ ਰਿਹਾ ਹਾਂ। ਹਾਂਜੀ, ਕ੍ਰਿਸ਼ਨ ਚੰਦ ਤਮ ਅੰਤਰ ਜਾਮੀ, ਉਦੋਂ ਕ੍ਰਿਸ਼ਨ ਰੂਪ ਸੀ। ਸਾਧ ਸੰਗਤ ਜੀ ਇਹਨਾਂ ਗੱਲਾਂ ਨੂੰ ਸੁਣ ਕੇ ਕਈ ਵਾਰੀ ਸ਼ੰਕਾ ਪੈ ਜਾਂਦਾ, ਪਰ ਗੁਰੂ ਗ੍ਰੰਥ ਸਾਹਿਬ 'ਚ ਗੱਲਾਂ ਲਿਖੀਆਂ ਹੋਈਆਂ, ਸਤਿਯੁਗ ਤੈ ਮਾਣਿਓ ਛਲਿਓ ਬਲ ਬਾਵਨ ਪਾਇਓ, ਤ੍ਰੇਤੈ ਤੈ ਮਾਣਿਓ ਰਾਮ ਰਘੁਬੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰ ਸੈਣ ਕੋ ਰਾਜ ਅਪ ਹੈ ਭਗਤ ਹੈ ਜਨ ਦੀਓ, ਕਲਯੁਗ ਪ੍ਰਮਾਣ ਨਾਨਕ ਗੁਰੂ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬ ਚਲ ਅਟਲ ਆਦਿ ਪੁਰਖ ਫੁਰਮਾਇਓ। ਇਹ ਭਗਤੀ ਭਾਵਨਾ ਨਾਲ ਸਮਝਣ ਵਾਲੀਆਂ ਗੱਲਾਂ ਨੇ, ਤਰਕ ਨਾਲ ਨਹੀਂ ਸਮਝ ਆਉਂਦੀਆਂ, ਕਿਉਂਕਿ ਅਕਾਲ ਪੁਰਖ ਦੀ ਜੋਤ ਸਾਰਿਆਂ ਵਿੱਚ ਇੱਕੋ ਹੀ ਹੈ। ਇਹ ਸੰਸਾਰ 'ਚ ਆਪਾਂ ਜਿੰਨੇ ਵੀ ਹਾਂ ਨਾ, ਜੋਤ ਸਾਰਿਆਂ ਵਿੱਚ ਇੱਕੋ ਹੀ ਹੈ ਅਕਾਲ ਪੁਰਖ ਦੀ। ਜਿਵੇਂ ਇੱਕ ਸਮੁੰਦਰ ਹੁੰਦਾ ਨਾ, ਸਮੁੰਦਰ ਦੇ ਵਿੱਚ ਇੱਕ ਬੜੀ ਵੱਡੀ ਜਵਾਰ ਭਾਟਾ ਹੁੰਦੀ ਹੈ, ਇੱਡੀ ਵੱਡੀ ਛਲ ਹੁੰਦੀ, ਬੜੀ ਵੱਡੀ ਸੁਨਾਮੀ ਦੀ ਤਰ੍ਹਾਂ ਲਹਿਰ ਹੁੰਦੀ ਹੈ, ਉਸੇ ਸਮੁੰਦਰ 'ਚ ਇੱਕ ਬੂੰਦ ਵੀ ਹੁੰਦੀ, ਬੂੰਦਾਂ ਵੀ ਨੇ। ਪਾਣੀ ਹੀ ਸਮੁੰਦਰ ਹੈ, ਪਾਣੀ ਹੀ ਲਹਿਰਾਂ ਨੇ ਅਤੇ ਪਾਣੀ ਹੀ ਬੂੰਦਾਂ ਨੇ। ਆਖੋ ਵਾਹਿਗੁਰੂ, ਥੋੜ੍ਹਾ ਧਿਆਨ ਦੇਣਾ,
पानी ही समुद्र भी पानी है, लहर भी पानी है, ते बूंद भी पानी है। जेड़े हन अवतारी पुरश वो लहरा हन, जेड़े असी तुसी हाँ असी बूंदा हाँ, पर जोत अकाल पुरख की इको ही वर्त रही है। आखो सतनाम श्री वाहे। ये ब्रह्म ज्ञान की दृष्टि नाल समझ सकता है गुरबाणी तो इन तुम जो लभोंगे सिमरन करद इतने अवस्था पहुंचेगी। सो महाराज बाबा मोहरी जी कहते सच्चे पातशाह ਤੁਸੀਂ ਉਦੋਂ ਭਗਵਾਨ ਰੂਪ ਸੀ, ਮੈਂ ਉਦੋਂ ਅਕਰੂਰ ਤੁਹਾਡਾ ਭਗਤ ਸੀ। ਹਾਂਜੀ, ਰੱਖਿਅਕ ਸੇਵਕ ਕੇ ਸਦ ਸੁਆਮੀ, ਉਦੋਂ ਵੀ ਮੇਰੀ ਰੱਖਿਆ ਕੀਤੀ, ਹੁਣ ਵੀ ਕਰ ਰਹੇ ਹੋ। ਹਾਂਜੀ, ਮਨ ਕਾਰਨ ਮੁਝ ਤੇ ਭਈ ਭੂਲ, ਤੇ ਮੈਂ ਮਨੀ ਕਾਰਨ ਕਰਕੇ, ਇੱਕ ਮਣੀ ਸੀ ਸਾਧ ਸੰਗਤ ਦੀ ਜਿਹੜੀ ਸਤਰਾਜਿਤ ਨੂੰ ਭਗਵਾਨ ਕ੍ਰਿਸ਼ਨ ਜੀ ਦੇ ਚਾਚੇ ਦਾ ਪੁੱਤਰ ਸੀ ਸਤਰਾਜਿਤ, ਸਤਰਾਜਿਤ ਨੂੰ ਸੂਰਜ ਨੇ ਮਣੀ ਦਿੱਤੀ ਸੀ। ਦਸਮ ਦੇ ਵਿੱਚ ਕਥਾ ਆਉਂਦੀ, ਦਸਮ ਪਾਤਸ਼ਾਹ ਨੇ ਲਿਖੀ ਹੈ। ਉਹ ਮਣੀ ਪੱਗ 'ਚ ਬੰਨ੍ਹ ਕੇ ਸਤਰਾਜਿਤ ਦਰਬਾਰ 'ਚ ਆ ਗਿਆ। ਜਦੋਂ ਭਗਵਾਨ ਕ੍ਰਿਸ਼ਨ ਜੀ ਨੇ ਅੱਖ ਬੜੀ ਚਮਕਾਈ ਸੂਰਜ ਵਰਗੀ, ਕਹਿਣ ਲੱਗੇ ਬੜੀ ਵਧੀਆ ਮਣੀ ਕਿੱਥੋਂ ਲੈ? ਕਹਿੰਦਾ ਜੀ ਮੈਨੂੰ ਸੂਰਜ ਨੇ ਦਿੱਤੀ। ਕਹਿੰਦੇ ਸਾਨੂੰ ਦੇ ਦੇ, ਭਰਾ ਬੰਦੀ ਤਾਂ ਜਿਵੇਂ ਆਪਾਂ ਪਿਆਰ ਨਾਲ ਕਹਿ ਦਿੰਦੇ ਹਾਂ, ਲੈ ਸਾਨੂੰ ਦੇ ਦੇ। ਕ੍ਰਿਸ਼ਨ ਜੀ ਕਹਿੰਦੇ ਸਾਨੂੰ ਦੇ ਦੇ। ਉਹ ਕਹਿੰਦਾ ਉਸ ਵੇਲੇ ਨਹੀਂ ਜੀ, ਅਜੇ ਮੈਂ ਤੈਨੂੰ ਹੁਣੇ ਮਿਲੀ ਹੈ, ਮੈਂ ਬੰਨਣੀ ਹੈ, ਅਤੇ ਅਜੇ ਮੈਂ ਤੁਹਾਨੂੰ ਨਹੀਂ ਦੇਣੀ। ਤਾਲਾ ਕਰ ਗਿਆ ਅਤੇ ਘਰ ਚਲਾ ਗਿਆ। ਘਰ ਚਲਾ ਗਿਆ ਅਤੇ ਘਰ ਜਾ ਕੇ ਕਹਿਣ ਲੱਗਾ ਵੀ ਮਣੀ ਕ੍ਰਿਸ਼ਨ ਨੇ ਮੰਗ ਲਈ, ਅੱਜ ਇਹਨੇ ਫੇਰ ਮੰਗਣੀ ਆ, ਹੁਣ ਕੀ ਕਰੀਏ। ਉਹਦਾ ਦੂਜਾ ਭਰਾ ਕਹਿਣ ਲੱਗਾ ਤੂੰ ਮੈਨੂੰ ਦੇ ਦੇ ਸਤਰਾਜਿਤ ਦਾ, ਇਹ ਮੈਂ ਰੱਖ ਛੱਡਾਂਗਾ ਤੇਰੇ ਕੋਲੋਂ, ਮੇਰੇ ਕੋਲੋਂ ਨਹੀਂ ਮੰਗੇਗਾ। ਉਹਨੇ ਲੈ ਲਈ। ਉਹ ਪੱਗ 'ਚ ਬੰਨ੍ਹ ਕੇ ਉਹ ਸ਼ਿਕਾਰ ਕਰਨ ਗਿਆ, ਉੱਥੇ ਸ਼ੇਰ ਨੇ ਮਾਰਤਾ। ਉਹ ਪੱਗ ਜਾਮਵੰਤ ਦੇ ਹੱਥਾਂ ਦੀ ਲੰਮੀ ਕਥਾ ਹੈ, ਅਤੇ ਜਾਮਵੰਤ ਕ੍ਰਿਸ਼ਨ ਜੀ ਮਹਾਰਾਜ ਉਹਦੇ ਨਾਲ ਯੁੱਧ ਕਰਨ ਗਏ ਸੀਗੇ, ਉਹਦੇ ਕੋਲੋਂ ਉਹ ਮਣੀ ਲੈ ਕੇ ਪੱਗ ਲੈ ਕੇ ਵੀ ਆਏ, ਉਹਦੀ ਲੜਕੀ ਜਾਮਵੰਤੀ ਨਾਲ ਵਿਆਹ ਵੀ ਹੋਇਆ। ਸੋ ਉਹ ਮਣੀ ਕਾਰਨ ਇਹਨਾਂ ਵਿੱਚ ਵਿਖਾਦ ਪੈ ਗਿਆ ਸੀਗਾ, ਯਾਨੀ ਕ੍ਰਿਸ਼ਨ ਦੇ ਵਿੱਚ ਅਤੇ ਅਕਰੂਰ ਹੋਰਾਂ ਦੇ ਪਰਿਵਾਰ ਵਿੱਚ ਦੁਫਾੜ ਪੈ ਗਈ ਸੀ ਮਣੀ ਕਰਕੇ, ਛੋਟੀ ਜਿਹੀ ਗੱਲ ਤੋਂ। ਹਾਂਜੀ, ਕੇਤਕ ਕਾਲ ਪਰ ਤਿਓ ਪ੍ਰਤਕੂਲ, ਕੁਝ ਸਮਾਂ ਅਕਰੂਰ ਵੀ ਆਪਣੇ ਪੁੱਤਰ ਸਤਰਾਜਿਤ ਦੇ ਕਾਰਨ ਕ੍ਰਿਸ਼ਨ ਜੀ ਨਾਲ ਵਿਰੋਧੀ ਬਣੇ। ਕਈ ਵਾਰੀ ਹੋ ਜਾਂਦਾ ਪਰਿਵਾਰਾਂ 'ਚ, ਚਾਚੇ ਤਾਇਆਂ 'ਚ ਗਲਤੀ ਬੱਚਿਆਂ ਦੀ ਹੁੰਦੀ, ਮਾਪਿਆਂ ਨੂੰ ਵੀ ਨਾਲ ਰੋਸਣਾ ਪੈ ਜਾਂਦਾ। ਕਈ ਵਾਰੀ ਮਾਪਿਆਂ ਦੀ ਗਲਤੀ ਬੱਚਿਆਂ ਨੂੰ ਵੀ ਰੋਸਣਾ ਪੈ ਜਾਂਦਾ, ਇੱਦਾਂ ਹੋ ਜਾਂਦਾ ਚਾਚੇ ਤਾਇਆਂ 'ਚ। ਕੁਝ ਸਮਾਂ ਕ੍ਰਿਸ਼ਨ ਜੀ ਦੇ ਅਕਰੂਰ ਦੇ ਵਿੱਚ ਵਿਰੋਧ ਰਿਹਾ ਸੀ, ਉਹਦੇ ਕਰਕੇ ਉਹ ਵਿਰੋਧ, ਕਿਉਂਕਿ ਉਹ ਸਤਰਾਜਿਤ ਨੇ ਇਲਜ਼ਾਮ ਲਾ ਤਾ ਸੀ ਵੀ ਮੇਰਾ ਭਰਾ ਕ੍ਰਿਸ਼ਨ ਨੇ ਮਰਵਾ ਦਿੱਤਾ। ਮਾਰਿਆ ਤਾਂ ਸ਼ੇਰ ਨੇ ਸੀ ਜੰਗਲ ਵਿੱਚੋਂ, ਪਰ ਉਹਨੇ ਇਲਜ਼ਾਮ ਲਾ ਤਾ ਕ੍ਰਿਸ਼ਨ 'ਤੇ ਵੀ ਮੇਰਾ ਮਣੀ ਪਿੱਛੇ ਭਰਾ ਮਰਵਾਇਆ ਹੈ। ਹਾਂਜੀ, ਸੋ ਅਬ ਸ਼ਮਾ ਧਾਰ ਬਖਸ਼ੀ ਜੈ, ਉਹ ਸਾਰੀਆਂ ਭੁੱਲਾਂ ਬਖਸ਼ੋ ਮਹਾਰਾਜ ਹੁਣ ਮੇਰੀਆਂ। ਹਾਂਜੀ, ਚਲੋ ਸਦਨ ਮਮ ਇਹ ਛਪੁਰੀ ਜੈ, ਸੋ ਮੇਰੀ ਇੱਛਾ ਪੂਰੀ ਕਰੋ ਤੇ ਮੇਰੇ ਘਰ ਚਲੋ। ਹਾਂਜੀ, ਅਬ ਕੇ ਵਿਛੜੇ ਹੋਏ ਨਾ ਮੇਲਾ, ਸੋ ਹੁਣ ਦੇ ਜੇ ਵਿਛੜੇ ਆ ਫਿਰ ਮੇਲਾ ਨਹੀਂ ਹੋਣਾ, ਹੁਣ ਕਿਰਪਾ ਕਰਕੇ ਮੈਨੂੰ ਮਿਲਾਓ ਆਪਣੇ ਨਾਲ। ਹਾਂਜੀ, ਕਰੋ ਕਿਰਪਾ ਮੁਝ ਲੈ ਹੋ ਸਕੇ ਨਾ, ਮੈਨੂੰ ਆਪਣਾ ਬਣਾਈਏ ਕਿਰਪਾ ਕਰਕੇ ਸੱਚੇ ਪਾਤਸ਼ਾਹ। ਅੰਤ ਸਮੇਂ ਪਰ ਲੋਕ ਮੁਝਾਰੀ, ਅੰਤ ਸਮੇਂ ਪਰ ਲੋਕ ਦੇ ਵਿੱਚ ਵੀ ਸਹਾਇਤਾ ਕਰਨੀ ਹੈ ਤੁਸੀਂ, ਸਮੀਪ ਰੱਖੋ ਹਿਤਧਾਰੀ, ਆਪਣੇ ਕੋਲ ਹੀ ਰੱਖਣਾ ਹੈ ਸੱਚੇ ਪਾਤਸ਼ਾਹ। ਸ਼੍ਰੀ ਅਰਜਨ ਸੁਣ ਕਹਿ ਤੇ ਸਮੈ, ਇਹ ਸੁਣ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਓ ਅੰਤ ਕੋ ਮਿਲ ਹੈ ਹਮੈ, ਕਹਿਣ ਲੱਗੇ ਬਾਬਾ ਜੀ, ਮੋਹਰੀ ਜੀ, ਮਾਮਾ ਜੀ, ਅੰਤ ਨੂੰ ਤੁਹਾਡੀ ਸਹਾਇਤਾ ਕੀ ਕਰਨੀ ਹੈ, ਤੁਸੀਂ ਸਾਡੇ ਵਿੱਚ ਹੀ ਆ ਕੇ ਰਲ ਜਾਣਾ। ਸਿੱਖ ਦੇ ਗੁਰੂ ਇੱਕ ਰੂਪ ਹੋ ਜਾਂਦੇ ਆ ਸੱਚਖੰਡ ਵਿੱਚ ਜਾ ਕੇ, ਤੁਹਾਨੂੰ ਤੇ ਅਸੀਂ ਆਪਣੇ ਵਿੱਚ ਹੀ ਲੀਨ ਕਰਨਾ ਹੈ, ਤੁਹਾਡੀ ਤੇ ਸਾਡੀ ਜੋਤ ਇੱਕੋ ਹੀ ਹੈ, ਦੋ ਨਹੀਂ ਹਨ। ਹਾਂਜੀ, ਸ਼੍ਰੀ ਗੁਰੂ ਅਮਰਦਾਸ ਅਨਸਾਰੀ, ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਤੀਸਰੇ ਪਾਤਸ਼ਾਹ ਦੇ ਤੁਸੀਂ ਵੱਡੇ ਪਿਆਰੇ ਪੁੱਤਰ ਹੋ, ਔਰ ਤੁਸੀਂ ਉਹਨਾਂ ਦੀ ਆਗਿਆ 'ਚ ਰਹੇ ਹੋ। ਵੱਡੀ ਗੱਲ ਹੈ, ਹੁਕਮ ਮੰਨਿਆ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਪਹਿਲਾਂ ਬਾਬੇ ਮੋਹਰੀ ਨੂੰ ਸਨਮੁਖ ਕਿਹਾ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸ ਸਾਹਿਬ ਪਿਆਰੀ ਪਾਏ ਜੀ, ਰਾਮਦਾਸ ਸਤਿਗੁਰੂ ਪਾਤਸ਼ਾਹ ਦੇ ਚਰਨਾਂ 'ਤੇ ਮੱਥਾ ਟੇਕਣ ਕਰਕੇ ਗੁਰੂ ਅਮਰਦਾਸ ਨੇ ਬਚਨ ਕੀਤਾ, ਮੋਹਰੀ ਤੂੰ ਸਭ ਦਾ ਮੋਹਰੀ। ਹਾਂਜੀ, ਬਚਨ ਮੰਨ ਕੇ ਗੁਰੂ ਅਮਰਦਾਸ ਸਾਹਿਬ ਜੀ ਦਾ ਆਪਣੇ ਮਨ ਨੂੰ ਨੀਵਾਂ ਕਰਕੇ ਗੁਰੂ ਰਾਮਦਾਸ ਦੇ ਚਰਨਾਂ 'ਤੇ ਤੁਸੀਂ ਮੱਥਾ ਟੇਕਿਆ। ਹਾਂਜੀ, ਤਬ ਹੁਣ ਬਖਸ਼ੇ ਸਰਬ ਪ੍ਰਕਾਰ, ਉਦੋਂ ਤੋਂ ਤੁਸੀਂ ਬਖਸ਼ੇ ਹੋਏ ਹੋ ਬਾਬਾ ਮੋਹਰੀ ਜੀ। ਤੁਸੀਂ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਪਿਛਲੇ ਜਨਮ ਦਾ ਕੋਈ ਉਦਵੇਗ ਨਾ ਰੱਖੋ। ਹਾਂਜੀ, ਤੁਸੀਂ ਸਦਾ ਹੀ ਸੱਚਖੰਡ ਤੱਕ ਸਾਡੇ ਨਾਲ ਹੀ ਰਹੋਗੇ। ਹਾਂਜੀ, ਪਰ
ਸਨ ਜਗਨਨਾਥ। ਇਸ ਤਰ੍ਹਾਂ ਕਹਿ ਕੇ ਸੱਚੇ ਪਾਤਸ਼ਾਹ ਜੀ ਪ੍ਰਸੰਨ ਹੋਏ ਗੁਰੂ ਅਰਜਨ ਦੇਵ ਜੀ। ਗਮਨੇ ਸਦਨ ਮੋਹਰੀ ਸਾਥ, ਔਰ ਮੋਹਰੀ ਦੇ ਨਾਲ ਸੱਚੇ ਪਾਤਸ਼ਾਹ ਜੀ ਉਹਦੇ ਘਰ ਗਏ ਹਨ, ਮਹਿਲਾਂ ਦੇ ਵਿੱਚ, ਗੁਰੂ ਕੇ ਮਹਿਲ ਚੁਬਾਰਾ ਸਾਹਿਬ ਦੇ ਵਿੱਚ। ਹਾਂਜੀ, ਮਾਤੁਲ ਕੀ ਪਤਨੀ ਸੰਗ ਮਿਲੇ, ਮਾਮਾ ਮੋਹਰੀ ਦੀ ਘਰਵਾਲੀ ਗੁਰੂ ਅਮਰਦਾਸ ਗੁਰੂ ਅਰਜਨ ਦੇਵ ਜੀ ਦੀ ਮਾਮੀ ਲੱਗਦੀ ਸੀ, ਉਹਨੂੰ ਮਹਾਰਾਜ ਜਾ ਕੇ ਮਿਲੇ ਨੇ ਮਾਮੀ ਨੂੰ। ਹਾਂਜੀ, ਤੁਰਨ ਉੱਠੀ ਹਰਖ ਕਰ ਭਲੇ, ਉਹ ਬਿਰਧ ਹੋ ਚੁੱਕੀ ਸੀ ਪਰ ਗੁਰੂ ਅਰਜਨ ਦੇਵ ਜੀ ਨੂੰ ਵੇਖ ਕੇ ਬੜੀ ਖੁਸ਼ ਹੋਈ ਤੇ ਉੱਠ ਕੇ ਮਿਲੀ। ਪੁਰਾਣੇ ਜ਼ਮਾਨੇ 'ਚ ਨਾਨਕਿਆਂ ਦੇ ਘਰ ਦੋਤੇ ਆਉਂਦੇ, ਮਾਮੀਆਂ ਨੂੰ ਵੀ ਬੜਾ ਚਾਅ ਹੁੰਦਾ ਸੀ, ਪਿਆਰ ਹੁੰਦਾ ਸੀ, ਤੇ ਉਹ ਉੱਠ ਕੇ ਗਲੀ ਗਲ ਨਾਲ ਆਇਆ, ਮੱਥਾ ਚੁੰਮਿਆ, ਬਹੁਤ ਪਿਆਰ ਮਾਮੀ ਨੇ ਕੀਤਾ। ਹਾਂਜੀ, ਨਮੋ ਕਰਤਕੋ ਆਸ਼ਿਕ ਦੀਨ, ਗੁਰੂ ਅਰਜਨ ਦੇਵ ਜੀ ਨੇ ਵੀ ਆਪਣੀ ਮਾਮੀ ਦੇ ਪੈਰਾਂ 'ਤੇ ਮੱਥਾ ਟੇਕਿਆ, ਨਮਸਕਾਰ ਕੀਤੀ ਤੇ ਉਹਨੇ ਵੀ ਆਸ਼ੀਰਵਾਦ ਦਿੱਤਾ। ਹਾਂਜੀ, ਨਿਸ਼ਾਵਰ ਕਰਦੇ ਕੀਨ, ਤੇ ਫਿਰ ਉਹਨੇ ਅੰਦਰੋਂ ਕੁਝ ਜੋ ਵੀ ਘਰ 'ਚ ਹੁੰਦੀ ਮਾਇਆ ਥੋੜ੍ਹੀ ਪਾਲੀ ਉਹ ਕੱਢੀ ਲਿਆਂਦੀ। ਦੇਖੋ ਸਾਧ ਸੰਗਤ ਜੀ ਕਿੱਦਾਂ ਦਾ ਜ਼ਮਾਨਾ ਸੀ, ਕਿਹਨਾਂ ਦਾ ਪਿਆਰ ਸੀਗਾ। ਗੁਰੂ ਅਰਜਨ ਦੇਵ ਦੇ ਸਿਰ ਦੇ ਉੱਤੋਂ ਮਾਇਆ ਵਾਰ ਕੇ ਗਰੀਬਾਂ 'ਚ ਵੰਡੀ, ਸਾਡਾ ਦੁੱਧ ਤਾਂ ਸਾਡੇ ਘਰ ਆਇਆ, ਮਿੱਠਾ ਮੂੰਹ ਕਰਾਇਆ, ਲੰਗਰ ਪ੍ਰਸ਼ਾਦਾ ਛਕਾਇਆ। ਹਾਂਜੀ, ਔਰ ਘਰ ਦੇ ਬਸਤਰ ਵੀ ਕੱਢੇ, ਬੜੇ ਸੋਹਣੇ ਗਹਿਣੇ ਕੱਢੇ। ਹਾਂਜੀ, ਵਾਰ ਵਾਰ ਕਰ ਦੇ ਤੇ ਸਕਾਲਾ, ਗੁਰੂ ਅਰਜਨ ਦੇਵ ਜੀ ਨੇ ਵਾਰ ਵਾਰ ਕੇ ਦਿੱਤੇ ਨੇ ਗਰੀਬਾਂ ਨੂੰ। ਹਾਂਜੀ, ਗੁਜੀ ਕੁਸ਼ਲ ਮਧੁਰ ਬਚ ਸੰਗਾ, ਤੇ ਮਾਮੀ ਬੜੇ ਖੁਸ਼ ਵਿੱਚ ਪਿਆਰ ਵਿੱਚ ਆ ਕੇ ਹਾਲ ਚਾਲ ਪੁੱਛਦੀ ਹੈ। ਹਾਂਜੀ, ਸੁੱਖ ਕੇ ਸਹਿਤ ਹੈ ਸ਼ੁਭ ਗੰਗਾ, ਦੱਸੋ ਹੇ ਗੁਰੂ ਅਰਜਨ ਦੇਵ ਜੀ ਤੁਹਾਡੀ ਧਰਮ ਪਤਨੀ ਗੰਗਾ ਮੇਰੀ ਨੂੰਹ ਦਾ ਕੀ ਹਾਲ ਹੈ, ਗੰਗਾ ਰਾਜੀ ਹੈ, ਸੁਖੀ ਹੈ। ਹਾਂਜੀ, ਪੁੱਤਰ ਤੁਮਾਰੋ ਹਰ ਗੋਬਿੰਦ, ਤੁਹਾਡਾ ਪੁੱਤਰ ਹਰਗੋਬਿੰਦ ਕਿਵੇਂ ਹੈ। ਹਾਂਜੀ, ਬਾਲ ਅਵਸਥਾ ਹੈ ਆਨੰਦ, ਹਾਂ ਬਾਲ ਅਵਸਥਾ, ਉਹਦੀ ਉਮਰ ਛੋਟੀ ਹੈ ਪਰ ਬੜਾ ਪਿਆਰਾ ਬੱਚਾ, ਸਾਨੂੰ ਬਹੁਤ ਹੀ ਲਾਡਲਾ ਹੈ, ਸੁਖੀ ਹੈ ਨਾ, ਰਾਜੀ ਹੈ, ਉਹਦੇ ਬਾਰੇ ਵੀ ਪੁੱਛਿਆ। ਹਾਂਜੀ, ਖੁਸ਼ਲੀ ਸਕਲ ਅਪਰ ਪਰਿਵਾਰ, ਹੋਰ ਸਾਰੇ ਪਰਿਵਾਰ ਦਾ ਸੁੱਖ ਸ਼ਾਂਤ ਪੁੱਛਿਆ, ਸਾਰੀ ਸੰਗਤ ਦਾ, ਸ੍ਰੀ ਅੰਮ੍ਰਿਤਸਰ ਸਾਹਿਬ ਦਾ, ਦਰਬਾਰ ਸਾਹਿਬ ਦਾ, ਸਰੋਵਰ ਦਾ, ਸਾਰੇ ਗੁਰੂ ਘਰ ਦਾ ਪੁੱਛਿਆ। ਹਾਂਜੀ, ਸਭ ਸੁੱਖ ਸਾਥ ਸਰੀਰ ਤੁਮਾਰਾ, ਤੁਹਾਡਾ ਸਰੀਰ ਰਾਜੀ ਹੈ, ਤੁਸੀਂ ਠੀਕ ਰਹਿੰਦੇ ਹੋ, ਏਦਾਂ ਵੀ ਪੁੱਛਿਆ। ਹਾਂਜੀ, ਸ੍ਰੀ ਅਰਜਨ ਸੁਣ ਕੇ ਸਭ ਸ਼ਰਾਨ, ਮਾਮੀ ਦੀਆਂ ਗੱਲਾਂ ਸੁਣ ਕੇ ਗੁਰੂ ਅਰਜਨ ਦੇਵ ਜੀ ਆਪਣੀ ਮਾਮੀ ਨੂੰ ਜਵਾਬ ਦਿੰਦੇ ਹਨ। ਕਹਿਓ ਕਿਰਪਾ ਤੁਮਰੀ ਸੁਖ ਪਾਉਣ, ਮਾਮੀ ਜੀ ਤੁਹਾਡੀ ਕਿਰਪਾ ਨਾਲ ਸਾਰਾ ਘਰ ਰਾਜੀ ਬਾਜੀ ਹੈ, ਸੁਖ ਸ਼ਾਂਤੀ ਹੈ। ਹਾਂਜੀ, ਤੁਮ ਹੋ ਵੱਡੇ ਆਸ਼ਿਕਾ ਦੇ ਹੋ, ਤੁਸੀਂ ਵੱਡੇ ਹੋ ਮਾਮੀ ਜੀ, ਅਸੀਸਾਂ ਦਿੰਦੇ ਰਹਿੰਦੇ ਹੋ, ਤੁਹਾਡੀਆਂ ਅਸੀਸਾਂ ਨਾਲ ਸੁੱਖ ਵਰਤਦਾ ਰਹਿੰਦਾ ਹੈ। ਹਾਂਜੀ, ਸਭ ਸੁੱਖ ਹਮਰੇ ਗ੍ਰਹਿ, ਸਾਡੇ ਘਰ ਸਭ ਤਰ੍ਹਾਂ ਦਾ ਆਨੰਦ ਪ੍ਰਸੰਨ ਸੁੱਖ ਸ਼ਾਂਤੀ ਹੈ। ਹਾਂਜੀ, ਇਮ ਸੁਣ ਮਾਤਲ ਪਤਨੀ ਫੇਰ, ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਦੀ ਮਾਮੀ ਨੇ ਜਦੋਂ ਸੁਣਿਆ, ਹਾਂਜੀ, ਕਹਿ ਕਰਨਾ ਚੁੱਤ ਬਾਕ ਬਡੇਰ, ਤੇ ਬੜੀ ਪਿਆਰ ਤੇ ਕਰੁਣਾ ਨਾਲ ਬੇਨਤੀ ਕਰਨ ਲੱਗੀ ਮਾਮੀ। ਹਾਂਜੀ, ਰਾਮਦਾਸ ਅਰ ਬੀਬੀ ਪਾਨੀ, ਕਹਿਣ ਲੱਗੀ ਜੀ ਮਹਾਰਾਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇੱਥੇ ਰਹਿੰਦੇ ਹੁੰਦੇ ਸੀ ਤੁਹਾਡੇ ਪਿਤਾ ਜੀ, ਤੇ ਸਾਡੀ ਬੀਬੀ ਮੇਰੀ ਨਨਾਣ ਭਾਨੀ ਵੀ ਇੱਥੇ ਰਹਿੰਦੀ ਹੁੰਦੀ ਸੀ, ਉਹਨਾਂ ਦੇ ਹੁੰਦਿਆਂ ਕਿੰਨੀਆਂ ਰੌਣਕਾਂ ਸੀ, ਕਿੰਨਾ ਪਰਿਵਾਰ ਇਕੱਠਾ ਰਹਿੰਦਾ ਸੀ, ਉਹ ਦਿਨ ਕਿੰਨੇ ਚੰਗੇ ਸੀ ਕਹਿੰਦੇ। ਹਾਂਜੀ, ਗਮਨੇ ਜੁਗ ਬੈਕੁੰਠ ਸਥਾਨੀ, ਜਦੋਂ ਦੀ ਬੀਬੀ ਭਾਨੀ ਵੀ ਬੈਕੁੰਠ ਚਲੀ ਗਈ, ਪਹਿਲਾਂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੀ ਜੋਤੀ ਜੋ ਸਮਾਏ, ਫਿਰ ਤੁਹਾਡੀ ਮਾਤਾ ਵੀ, ਮੇਰੀ ਨਨਾਣ ਵੀ, ਸਾਡੀ ਬੀਬੀ ਭਾਨੀ ਵੀ ਚਲੀ ਗਈ। ਹਾਂਜੀ, ਦਬਦੇ ਤੁਮਨੇ ਹਮੈ ਭੁਲਾਇਓ, ਉਦੋਂ ਦੇ ਤੁਸੀਂ ਸਾਨੂੰ ਭੁਲਾ ਹੀ ਛੱਡਿਆ, ਬੀਬੀ ਭਾਨੀ ਹੁੰਦੀ ਸੀ ਤੇ ਤੁਸੀਂ ਆ ਜਾਂਦੇ ਸੀ, ਜਦੋਂ ਦੇ ਉਹ ਗਈ ਹੈ ਬੈਕੁੰਠ, ਤੁਸੀਂ ਵੀ ਸਾਨੂੰ ਮਿਲਣ ਆਉਣੋ ਜਾਣੋ ਹਟ ਗਏ ਹੋ, ਸਾਨੂੰ ਭੁਲਾ ਦਿੱਤਾ ਤੁਸੀਂ। ਹਾਂਜੀ, ਸੰਦੇਸ਼ ਪਠਾਇਆ, ਕਦੀ ਕੋਈ ਖਬਰ ਵੀ ਨਹੀਂ ਭੇਜੀ, ਕੋਈ ਹਾਲ ਚਾਲ ਹੀ ਪੁੱਛ ਲਿਆ ਕਰੋ, ਕਦੀ ਆ ਜਾਇਆ ਕਰੋ, ਕਦੀ ਸੁੱਖ ਸ਼ਾਂਤ ਕੋ ਚਿੱਠੀ ਪੱਤਰ ਹੀ ਲਿਖ ਦਿਆ ਕਰੋ। ਹਾਂਜੀ, ਮਿਲੇ ਨਾ ਪ੍ਰੇਮ ਧਾਰ ਕਬ ਆਏ, ਤੁਸੀਂ ਆਏ ਨਹੀਂ, ਸਾਨੂੰ ਸਾਡੀ ਯਾਦ ਨਹੀਂ ਆਈ, ਕਦੀ ਮਾਮੀ ਯਾਦ ਨਹੀਂ ਆਈ, ਕਦੀ ਨਾਨਕੇ ਯਾਦ ਨਹੀਂ ਆਏ, ਤੁਸੀਂ ਆਉਂਦੇ ਕਿਉਂ ਨਹੀਂ ਸਾਡੇ ਕੋਲ, ਤੁਸੀਂ ਆਇਆ ਕਰੋ, ਇਹ ਘਰ ਤੁਹਾਡਾ ਹੀ ਹੈ, ਇੱਥੇ ਤੁਸੀਂ ਜੰਮੇ ਪਲੇ ਹੋ, ਉਹ ਜਵਾਰਾ ਸਾਹਿਬ ਸਾਧ ਸੰਗਤ ਜੀ ਕਦੀ ਜਾਓ ਨਾ, ਪਤਾ ਨਹੀਂ ਹੁਣ ਆਉਣ ਵਾਲੇ ਸਮੇਂ 'ਚ ਉਹਦਾ ਨਕਸ਼ਾ ਬਦਲ ਨਾ ਦੇਣ, ਪਰ ਪਹਿਲਾਂ ਜਿਹੜਾ ਦਰਬਾਰ ਹੁਣ ਤੱਕ ਆਪਾਂ ਦੇਖਦੇ ਹਾਂ, ਇੱਦਾਂ ਲੱਗਦਾ ਵੀ ਅਜੇ ਵੀ ਗੁਰੂ ਅਰਜਨ ਸਾਹਿਬ ਉੱਥੇ ਛੋਟੇ ਛੋਟੇ ਖੇਡਦੇ ਹਨ, ਉਹ ਚੁੱਲ੍ਹਾ ਵੀ ਬੀਬੀ ਭਾਨੀ ਦਾ ਅਜੇ ਮੌਜੂਦ ਹੈ,
वो कोठड़ी जिहदे च गुरु अर्जन साहब ने अवतार उतारिया वह कमरा भी मौजूद है, जिहड़े कमरे च गुरु राम अमरदास साहब जी महाराज रहिंदे सी वह भी मौजूद है, जिहड़े च गुरु रामदास जी वह भी मौजूद है। यह सारा घर जिहड़ा चवाला साहब बड़ा ही उत्थे सचखंड ही वरत्या होया। सो उस चवारे दे विच बीबी वह महाराज की मामी गुरु अर्जन देव जी की मामी बाबे मोहरी की घरवाली कहती है भी जदों के तुहाडे माता पिता जी गए ने तुसीं सानू भुल गए हो, आया करो तो प्यार बना के रखो, तुहाडी साडी रिश्तेदारी बड़ी गूढ़ी है। हाँ जी, मनहो त्याग की न हो के सिखाई, तुसीं लगता सानू दिलों ही विसार छड्डिया, नाले रोई जांदी है, अखां च हंजू भरे होए ने, अपनी चुनी नाल अपनिया अखां दे उत्तों हंजू पूंजदी है, ते नाले गुरु अर्जन देव जी नूं एदां मिठे मिठे उलांभे देई जांदी है। हाँ जी, एदां बोलदी बोलदी रोंदी है सच्चे पातशाह दी मामी गुरु अर्जन देव जी दी। हाँ जी, सिमर सिमर पाशल सुखनाना, वो पिछलियां गल्लां याद आउंदियां, कहिंदी वड्डे सतगुरु हुंदे सी गुरु अमरदास महाराज ते तुहाडी माता हुंदी सी तुहाडे पिता जी, तुसीं सारे इत्थे रहिंदे सी, उह दिन किन्ने चंगे सी, मैं सारिआं वास्ते प्रशादा बनांदी सी, सारे नूं मैं खवांदी सी, बीबी भानी काम करांदी सी, रल के संगतां आउंदियां सी, मेले लगदे सी, जदों दे उह चले गए तुसीं वी भुल गए सानूं, आउणा जाणा ही छड्ड छड्डिआ। हांजी, सब परिवार मिलिओ तब रहिआ, उहनूं उदों सारा परिवार इकट्ठा ही रहिंदा हुंदा सी, किन्नी रौण किन्ने जी हुंदे सी, तिन्न तुसीं भरा सीगे, बीबी दानी वी इत्थे हुंदी सी, उहदा पति रामा वी इत्थे हुंदा सी, ते बाबा जी मोहन जी उन्हां दे बच्चे सारा कट्ठे खेडिया करदे, कट्ठे पड़े, कट्ठे हसे, बाबा आनंद जी, बाबा अरजानी मल जी ते बाबा अर्थमान जी, ये तीन गुरु साहब जी दे गुरु अमरदास दे पोतरे सन, बाबा मोहरी जी दे पुत्र, बाबा आनंद जी जिन्हां दे नां दे राम कली मोहला तीजा आनंद साहब ये गुरु जी ने उचारिया तीसरे पातशाह ने, वह महाराज दे वड्डे पोतरे सीगे, दूजे सिगे बाबा अरजानी मल जी, तीजे बाबा अर्थमल जी, ये मोहरी दे पुत्र सिगे, बाबा संसराम जी बाबा मोहरी दे मोहन दे पुत्र सिगे, तो चार पोतरे सी गुरु अमरदास दे, ते तीन दोते सिगे, बाबा पृथ्वी चंद, बाबा महादेव ते गुरु अर्जन देव, ये बच्चे सारे कट्ठे जम्मे पड़े हसे खेडे उसे वेले विच, वह माई पिछलियां गल्लां याद करी जांदी है, वह दिन किन्ने चंगे सी जदों तुसीं निक्के निक्के हुंदे सी। हाँ जी, अब है विछोहा कितने कलहे हो, हुण तुसीं किन्ने दिनां दे विछोड़े तों बाद मूँह विखाया आ के, इन्ना विछोड़ा आ गया जदों एक घड़ी भी नहीं सी विछड़दे, सारा परिवार इत्थे रहिंदा सी, कट्ठे रहिंदे सी इक चुबारे विच, ते हुण तुसीं चले गए इत्थों, मुड़ के तुसीं सानूं मिले नहीं आ के। हाँ जी, श्री सतगुरु वड्डे महाराज जी ना तो नहीं लेंदी, क्योंकि पहले जमाने च ना बीबियां सहुरे का पति का ना जेठ का ना नहीं लेंदियां होंदियां, सतगुरां का अदब करन करके उहदा भी ना नहीं सी लैंदे, भी भल्लियां दी कुल दे जिहड़े भूषण सीगे, भल्लियां दी कुल दे भूषण कौन सी, सतगुरु महाराज तीसरे पातशाह जी, कहिंदी आ भी मेरे सतगुरु जी मेरे पिता जी सहुरा साहब जी जिहड़े भल्लियां दी कुल दे भूषण सीगे। हाँ जी, उन्हां दी छतर छाया सी, सारा परिवार इकट्ठा रहिंदा सी, असीं सारे जी इन्ने भी 22 जी सी घर दे, कट्ठे ही खाणा, कट्ठे ही पीणा, कट्ठे ही सौणा, कट्ठे ही बोलणा, रहणा प्यार नाल रहणा, गुरु अमरदास दा इन्ना प्रभाव सीगा भी घर दे विच कोई झगड़ा नहीं सी हुंदा, सारे भरा, एक बाबा मोहन जी सीगे अपनी मस्ती च रहिंदे, बाकी सारे जिहड़े ना वह गुरु साहब जी के हुक्म के जो भी मार सारे ने प्यार ना ही रहना, एक दूजे की इज्जत बड़ी सत्कार न करनी, वह गलों बीबी माई जी है याद कर रही है हूँ गुरु अमरदास की नूह वड्डी। हाँ जी, कह लगी हूँ वह जहाँ समा कदों आना, ना बीबी भानी ने मिलना मुड़ के, ना गुरु रामदास ने, वह समा ਕਿੱਡਾ ਭਾਗਾ ਵਾਲਾ ਸੀ ਕਿ ਸਾਰੇ ਇਕੱਠੇ ਰਹਿੰਦੇ ਸੀ। ਹਾਂਜੀ, ਅੱਜ ਬੜੇ ਸਾਲਾਂ ਬਾਅਦ ਤੁਸੀਂ ਆਏ ਹੋ, ਤੁਹਾਡੇ ਦਰਸ਼ਨ ਕੀਤੇ ਨੇ। ਹਾਂਜੀ,
ਪਤਨੀ ਰੋਦਤ ਹੈਰੀ। ਜਦੋਂ ਇਹਦਾ ਰੋਈ ਜਾਂਦੀ ਹੈ ਬਾਰ ਬਾਰ ਕਰਨਾ ਦੇ ਵਿੱਚ ਅੱਖਾਂ ਦੇ ਹੰਝੂ, ਉਹ ਚੁੱਪ ਹੀ ਨਹੀਂ ਕਰਦੀ। ਗੁਰੂ ਅਰਜਨ ਦੇਵ ਜੀ ਆਪਣੀ ਮਾਮੀ ਦੇ ਕੋਲ ਬੈਠੇ ਰੋਂਦੀ ਨੂੰ ਵੇਖਦੇ ਹਨ। ਹਾਂਜੀ, ਸ਼੍ਰੀ ਗੁਰੂ ਨੇਤਰ ਅਸ਼ਰ ਤਬਗੇਰੀ, ਮਹਾਰਾਜ ਦੀ ਅੱਖਾਂ 'ਚ ਵੀ ਹੰਝੂ ਆ ਗਏ। ਪਿਆਰ ਦੀ ਸਤਸੰਗ ਦੀ ਬੜੀ ਵੱਡੀ ਖੇਡ ਹੈ, ਅਤੇ ਜਿਹੜੇ ਹਿਰਦੇ 'ਚ ਪਿਆਰ ਨਹੀਂ ਨਾ, ਉਹ ਪੱਥਰ ਹੁੰਦਾ ਹੈ। ਗੁਰੂ ਅਰਜਨ ਸਾਹਿਬ ਦੀਆਂ ਅੱਖਾਂ ਵਿੱਚ ਵੀ ਜਲ ਆ ਗਿਆ ਆਪਣੀ ਮਾਮੀ ਦੇ ਉਹ ਬਚਨ ਸੁਣ ਕੇ। ਉਹਦੇ ਪਿਆਰ ਦੀਆਂ ਗੱਲਾਂ ਸੀਗੀਆਂ, ਉਹ ਦਿਨਾਂ ਦੀਆਂ ਯਾਦਾਂ ਸੀਗੀਆਂ, ਕਿੱਦਾਂ ਦੇ ਉਹ ਦਿਨ ਸੀਗੇ ਜਦੋਂ ਮਾਂ ਭਾਨੀ ਜਿਉਂਦੀ ਸੀ, ਨਾਨਾ ਜੀ ਗੁਰੂ ਅਮਰਦਾਸ ਸਾਹਿਬ ਹੁੰਦੇ ਸੀ, ਉਦੋਂ ਪਿਤਾ ਜੀ ਗੁਰੂ ਰਾਮਦਾਸ ਸੇਵਾ ਕਰਿਆ ਕਰਦੇ ਸੀ, ਅਤੇ ਅਸੀਂ ਛੋਟੇ ਛੋਟੇ ਹੁੰਦੇ ਮਾਮੀ ਦੇ ਕੋਲ ਰਹਿੰਦੇ ਹੁੰਦੇ ਸੀ। ਮਾਮੀ ਸੱਚਾ ਰੋ ਰਹੀ ਹੈ। ਹਾਂਜੀ, ਭਾਈ ਸਾਹਿਬ ਜੀ ਕਹਿੰਦੇ ਏਦਾਂ ਅੱਖਾਂ 'ਚ ਹੰਝੂ ਆਏ ਨਾ ਗੁਰੂ ਅਰਜਨ ਦੇਵ ਜੀ ਦੇ, ਜਿਵੇਂ ਸੰਸਾਰੀ ਜੀਵ ਨੂੰ ਮੋਹ ਹੁੰਦਾ ਹੈ। ਹਾਲਾਂਕਿ ਬ੍ਰਹਮ ਗਿਆਨੀ ਨੂੰ ਤਾਂ ਮੋਹ ਹੁੰਦਾ ਨਹੀਂ, ਉਹਨੂੰ ਕੀ ਮੋਹ ਹੈ, ਪਰ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਸੰਸਾਰੀ ਜੀਵਾਂ ਦੇ ਸੰਸਾਰੀ ਲੀਲਾ ਵੀ ਕਰ ਰਹੇ ਨੇ। ਇਹ ਪਿਆਰ ਦੀਆਂ ਖੇਡਾਂ ਸਾਧ ਸੰਗਤ ਜੀ, ਇਹ ਪਿਆਰ ਤੋਂ ਬਿਨਾਂ ਵੀ ਬੰਦਾ ਕੁਛ ਨਹੀਂ ਹੈ। ਪਿਆਰ ਤੋਂ ਬਿਨਾਂ ਤਾਂ ਬੰਦੇ ਦੀ ਲਾਸ਼ ਹੀ ਹੈ, ਵੀ ਪੱਥਰ ਹੀ ਹੈ, ਜਿਹੜੇ ਦਿਲ ਦੇ ਵਿੱਚ ਕਦੀ ਕਰਨ। ਭਾਈ ਨੰਦ ਲਾਲ ਜੀ ਕਹਿੰਦੇ ਹੁੰਦੇ ਆਪਣੀ ਗਜ਼ਲਾਂ ਵਿੱਚ, ਕਹਿੰਦੇ ਜਿਹੜੀਆਂ ਅੱਖਾਂ 'ਚ ਕਦੀ ਗੁਰੂ ਦਾ ਪਿਆਰ ਨਹੀਂ ਆਇਆ, ਕਦੀ ਅੱਖਾਂ 'ਚ ਹੰਝੂ ਨਹੀਂ ਆਏ, ਅੱਖਾਂ ਥੋੜ੍ਹਾ ਨੇ, ਉਹ ਤਾਂ ਪੱਥਰ ਹੀ ਨੇ ਕਹਿੰਦੇ, ਉਹ ਤਾਂ ਅੰਨੀਆਂ ਹੀ ਨੇ। ਅਤੇ ਗੁਰੂ ਸਾਹਿਬ ਜੀ ਦੇ ਪਿਆਰ ਵਿੱਚ ਬੀਬੀ ਮਾਤਾ, ਉਹ ਜਿਹੜੀ ਗੁਰੂ ਸਾਹਿਬ ਦੀ ਮਾਮੀ ਹੈ, ਉਹ ਰੋ ਰਹੀ ਸੀ ਨਾ, ਅਤੇ ਗੁਰੂ ਅਰਜਨ ਸਾਹਿਬ ਵੀ ਉਹਦੇ ਕੋਲ ਬੈਠੇ, ਉਸੇ ਰਸ ਵਿੱਚ ਭਿੱਜ ਗਏ ਹਨ। ਹਾਂਜੀ, ਨੇਤਰਾਂ ਵਿੱਚ ਜਲ ਛਾ ਗਿਆ ਮਾਮੀ ਦੀਆਂ ਗੱਲਾਂ ਸੁਣ ਕੇ। ਉਹ ਬਚਪਨ ਦੀਆਂ ਉਹ ਯਾਦਾਂ ਆਈਆਂ ਨੇ, ਜਵਾਰੇ ਸਾਹਿਬ ਦੀਆਂ ਉਹ ਕੰਧਾਂ, ਉੱਦਾਂ ਹੀ ਪਿਤਾ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਅਤੇ ਨਾਨਾ ਜੀ ਸਤਿਗੁਰੂ ਅਮਰਦਾਸ ਸਾਹਿਬ ਜੀ ਦੀਆਂ ਯਾਦਾਂ ਆਈਆਂ। ਹਾਂਜੀ, ਦੀਰਘ ਸਵਾਸ ਲੇਤ ਬਹਾਰੀ, ਔਰ ਲੰਮੇ ਲੰਮੇ ਸਾਹ ਸੱਚੇ ਪਾਤਸ਼ਾਹ ਵੀ ਲੈਣ ਲੱਗੇ ਨੇ। ਹਾਂ ਹਾਂ ਮਾਮੀ ਜੀ, ਉਹ ਦਿਨ ਸਾਨੂੰ ਭੁੱਲੇ ਨਹੀਂ, ਉਹ ਦਿਨ ਸਾਡੀਆਂ ਅੱਖਾਂ ਦੇ ਸਾਹਮਣੇ ਤੁਸੀਂ ਲਿਆਂਦੇ ਨੇ। ਹਾਂਜੀ, ਮੁਖ ਪਰ ਪੁਲਤ ਅਸ਼ਰ ਕੋ ਬਾਰੀ, ਸਾਧ ਸੰਗਤ ਜੀ ਅੱਖਾਂ ਵਿੱਚ ਪਿਆਰ ਦਾ ਜਲ ਹੈ, ਅਤੇ ਆਪਣੀ ਮਾਮੀ ਕੋਲ ਬੈਠੇ ਕਰੁਣਾ ਦਾ ਰੂਪ ਹੋ ਗਏ ਨੇ ਗੁਰੂ ਅਰਜਨ ਸਾਹਿਬ ਪੰਜਵੇਂ ਪਾਤਸ਼ਾਹ। ਹਾਂਜੀ, ਨਿਜ ਪਤਨੀ ਅਰ ਗੁਰ ਕੋ ਹੇਰਾ, ਅਤੇ ਬਾਬਾ ਮੋਹਰੀ ਜੀ ਕੋਲ ਬੈਠੇ ਨੇ ਆਪਣੇ ਭਾਣਜੇ ਸ੍ਰੀ ਗੁਰੂ ਅਰਜਨ ਦੇਵ ਜੀ, ਅਤੇ ਆਪਣੀ ਪਤਨੀ ਨੂੰ ਦੇਖ ਕੇ ਕਹਿੰਦੇ ਨੇ। ਹਾਂਜੀ, ਬਾਕ ਮੋਹਰੀ ਕਹਿਤ ਸਵੇਰਾ, ਬਾਬਾ ਮੋਹਰੀ ਜੀ ਬੋਲੇ ਨੇ। ਹਾਂਜੀ, ਰੋਦਨ ਐਸੇ ਕਹਿਓ ਤੁਮ ਠਾਨਾ, ਕਿਉਂ ਰੋਂਦੇ ਹੋ ਤੁਸੀਂ, ਇੱਦਾਂ ਕਿਉਂ ਰੋਂਦੇ ਹੋ, ਕੀ ਹੋਇਆ? ਕੁਛ ਨਹੀਂ, ਸਾਰਾ ਪਰਿਵਾਰ ਹੁਣ ਵੀ ਇਕੱਠਾ ਹੀ ਹੈ, ਸਰੀਰ ਦੂਰ ਨੇ, ਦਿਲ ਤਾਂ ਦੂਰ ਨਹੀਂ ਹੋਏ, ਆਪਾਂ ਇਕੱਠੇ ਹੀ ਹਾਂ ਸਾਰੇ। ਹਾਂਜੀ, ਜਗਤ ਮੇਲ ਨਦ ਤਰੀ ਸਮਾਨਾ, ਨਾਲੇ ਇਹ ਦੁਨੀਆਂ ਦਾ ਮੇਲਾ ਇਵੇਂ ਹੀ ਹੈ, ਇੱਥੇ ਕਦੀ ਵੀ ਕੋਈ ਚੀਜ਼ ਰੁਕਦੀ ਨਹੀਂ, ਸਭ ਚੱਲਦੇ ਹਨ, ਮਿਲਦੇ ਹਨ, ਵਿਛੜਦੇ ਹਨ, ਇਸ ਤਰ੍ਹਾਂ ਹੀ ਇਹ ਸੰਸਾਰ ਦੀ ਖੇਡ ਹੈ। ਕੋਈ ਵੀ ਪਰਿਵਾਰ ਇੱਕੋ ਜਿਹਾ ਇੱਕ ਥਾਂ 'ਤੇ ਨਹੀਂ ਰਹਿੰਦਾ, ਇੱਦਾਂ ਹੀ ਬਣਦੇ ਵਿਛੜਦੇ ਅਗਾਂਹ ਦੀ ਗਾਂਹ ਚੱਲਦੇ ਰਹਿੰਦੇ ਹਨ ਪਰਿਵਾਰ। ਹਾਂਜੀ, ਹਾਂ ਵਿੱਚ ਵਿਯੋਗ ਵੀ ਹੁੰਦਾ ਅਤੇ ਸੰਯੋਗ ਵੀ ਹੁੰਦਾ, ਵਿਯੋਗ ਮਿਲ ਵਿਛੜਿਆ, ਸੰਯੋਗੀ ਮੇਲ, ਇੱਦਾਂ ਇਹ ਮਾਮਾ ਮੋਹਰੀ ਜੀ ਕਹਿੰਦੇ ਗੁਰੂ ਅਰਜਨ ਦੇਵ ਜੀ ਨੂੰ ਕਿ ਮਹਾਰਾਜ ਆਪ ਤਾਂ ਪਰਮੇਸ਼ਰ ਜਾਣੀ ਜਾਣੋ, ਸਾਹਿਬ ਜੀ ਨੂੰ ਪਤਾ ਹੀ ਹੈ ਕਿ ਸੰਸਾਰ ਦੇ ਵਿੱਚ ਜਿਹੜੇ ਜੀਵ ਮਿਲਦੇ ਨੇ ਉਹ ਇੱਕ ਵਾਰੀ ਵਿਛੜਦੇ ਵੀ ਨੇ। ਹਾਂਜੀ, ਇਹ ਸਭ ਪਰਾਂ ਲੱਭ ਦੀਆਂ ਖੇਡਾਂ ਨੇ, ਜਿੰਨਾ ਚਿਰ ਇਕੱਠੇ ਰਹਿਣਾ ਰਹਿਣਾ, ਜਦੋਂ ਵਿਛੜਨਾ ਉਦੋਂ ਵਿਛੜਨਾ ਹੀ ਪੈਂਦਾ। ਹਾਂਜੀ, ਪ੍ਰਭ ਸਰੂਪ ਜੋ ਪਿਤਾ ਹਮਾਰੇ, ਸਾਡੇ ਪਿਤਾ ਜੀ ਮਹਾਰਾਜ ਜੀ ਸਨ ਨਾ ਸਤਿਗੁਰੂ ਅਮਰਦਾਸ, ਪਰਮੇਸ਼ਰ ਦਾ ਰੂਪ ਸਨ। ਹਾਂਜੀ, ਤੇਮ ਸ਼੍ਰੀ ਅਰਜਨ ਪਿਤਾ ਉਦਾਰੇ, ਤੇ ਏਦਾਂ ਹੀ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਵੀ ਪਰਮੇਸ਼ਰ ਹੀ ਸਨ। ਹਾਂਜੀ, ਆਪਣੇ ਸਦਨ ਬੈਕੁੰਠ ਸੁਧਾਰੇ, ਉਹ ਕਿਤੇ ਨਹੀਂ ਗਏ ਸੱਚਖੰਡ, ਪਰਮੇਸ਼ਰ ਆਪਣੇ ਘਰ ਹੀ ਗਏ ਨੇ, ਉਹਨਾਂ ਦਾ ਸਥਾਨ ਸੱਚਖੰਡ ਹੈ, ਉੱਥੇ ਗਏ ਨੇ ਸੱਚੇ ਪਾਤਸ਼ਾਹ। ਹਾਂਜੀ, ਸੋਚਣ ਯੋਗ ਨਾ ਸੋ ਸੁਖ ਭਾਰੇ, ਉਹਨਾਂ ਨੂੰ ਯਾਦ ਕਰਕੇ ਰੋਣਾ ਨਹੀਂ ਚਾਹੀਦਾ, ਉਹ ਸੋਚਣ ਯੋਗ ਨਹੀਂ ਹਨ, ਉਹ ਤਾਂ ਕਬੀਰ ਸੰਤ ਮੋਏ ਕਿਆ ਰੋਈ ਹੈ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਖਤ ਵਾਪਰੇ ਜੋ ਹਾਟੇ ਹਾਟ ਪਕਾਏ। ਧੰਨ ਗੁਰੂ ਅਮਰਦਾਸ, ਧੰਨ ਗੁਰੂ ਰਾਮਦਾਸ ਸਾਡੇ ਅੰਗ ਸੰਗ ਹਨ। ਹਾਂਜੀ, ਮਨਮਤ ਉਰਜੇ ਭਗਤ ਬਹੀਨੇ, ਜਿਹੜੇ ਲੋਕ
मनमत च फसे होंगे ने, भगती तो हीने होंगे ने, साकत पुरश होंगे ने। हाँ जी, जिन्हों ने कभी महाराज का ना ही नहीं लिया, कभी परमेश्वर याद ही नहीं किया। हाँ जी, सो सोचने के जोग महाना, उन्होंने याद करके रोना चाहिए। संतां भगतां नूं याद करके की रोना, सोच उन्हां वास्ते सोचनी चाहिए जिहड़े मनुखा जन्म हार के गए ने, ते जिहड़े आप तरे ने दुनिया नूं तारन वाले ने, उन्हां नूं की सोचना होया। हाँ जी, धर्म त्याग जिन के अगनाना, जिन्हां ने धर्म त्याग के पाप कीते ने। हाँ जी, नह सतगुर की सेव कमाई, गुरु की सेवा नहीं कीती जिन्हां ने, सतगुरु हृदय ना हृदय बसाई, गुरु की ग्रह बाणी हिरदे च नहीं बसाई जिन्हां ने, गुरबाणी नहीं जपी, ऐवें ही चले गए दुनिया तो। हाँ जी, इस दिन पची कुटंब मजारे, जेड़े कल्प संसार दे विच ही फसे रहे ने, कूड़ बोल संच है तन पारे, कुछ माया धन इकट्ठी करते रहे ने, तप तीर्थ जन कीन ना को, जिन्हां ने नाम नहीं जपया, तीर्थां ते सेवा नहीं कीती, दान पुन नहीं संतन सेवा किते ही काज ना आया, कोई शुभ कर्म नहीं कीता। हाँ जी, सोचन जोग जानी है तो, मामा मोहरी जी कहते उन्हां नूं याद करके रोना चाहिए। अपनी पत्नी नूं समझा रहे मामा मोहरी जी, कोल गुरु अर्जन देव जी बैठे देख रहे तमाशा कि कैसा प्यार ते मोह दा संबंध है संसार दे विच, नाल सच्चे पातशाह मामी जी दा दिलासा भी उन्हूं देई जांदे आ, नाले इस खेड नूं देख रहे हैं कि किदां दा संसार है, किदां जो जीव विच मिलदे ने किदां विछड़दे ने, उन्हां दी पीड़ा दर्द की हुंदी है, करुणा रस की हुंदा है। कविराज भाई संतोख सिंह जी ने इत्थे करुणा रस की झलक दिखाई, आपां दर्शन कीते साध संगत जी भुलना चुकां दी खेमा कल नूं सरवण करांगे। अगला प्रसंग गुरु साहब पोथियां लैके अमृतसर किवें पहुंचे वो कथा कल नूं सरवण करांगे, समय दे लिहाज नाल समाप्ति। हे गोबिंद हे गोपाल।